आओ चेते करिए पुराने रीति रस्मां रवाजां नूं, आओ चेते करिए पुराने रीति रस्मां रवाजां नूं, ढड तूंबी ढोलकी ते ढोल जहे साजां नूं, अपने वतन दी है मिट्टी वाजां मारदी, गड्ढे भुल जाए उहनां जी वेख के जहाजां नूं, गड्ढे भुल जाए उहनां जी वेख के जहाजां नूं। इन्हां लाइनां नाल मैं हाजर हां जी जगतार सिंह जग्गी। सब तो पहला जस पंजाबी देखण वाले ते पंजाबी मां बोली नूं प्यार करन वाले प्यारे प्यारे पंजाबियों नूं मेरे वल्लों हमेशा की तरह प्यार भरी सत श्री अकाल, नमस्कार, अदाब, सलाम, हैलो हाय ते नाल दी नाल निघा स्वागत अज दे इस लाइव शो दे विच। हाजर हां जी एक बार फिर तुहाडी कचहरी दे विच लाइव शो लैके, और अज दा दिन बुधवार पुरानियां गल्लां बातां याद करी दियां। वैसे तो देखा जाए तो रोज़ ही आपां पंजाब दियां गल्लां करदे हां, रोज़ ही पंजाबियों दियां गल्लां करदे, सारियां गल्लां हर तरह दियां रोज़ करदे हां। तो पर अज के प्रोग्राम दे विच मैं शुरुआत करन तो पहला जरूर मैं बधाई देनी चाहना पूरी दुनिया दे विच जिन्ना भी मुसलमान भाईचारा उन्हां नूं ईद मुबारक कहनी चाहना मैं, क्योंकि जस पंजाबी दे जिन्ने दर्शक ने वो पंजाबी ने, ते पंजाबियां दा मतलब ये है कि हर कम्यूनिटी दे हर मुल्क दे हो सकदे, पंजाबी किसी भी मुल्क दे विच बैठे ने। अगर असीं पाकिस्तान वाले पंजाब की गल करिए तो साडे सारा कुछ ही सांझा है, रंबे दातियां सारा कुछ सभ्याचार इको जिहा है, विआह शादी भी जिहड़े इको जिहे ने, और सब तो वड्डी गल है कि पंजाबी जिहड़े भी हैगे ने किसी भी मुल्क दे वो किसी भी धर्म दे होण वो सारे धर्मां दा सत्कार करदे ने। बहुत सारे मुसलमान भैन भरा जिहड़े ने गुरु घरां विच आउंदे ने, साडे जिहड़े सिख भाईचारे वह भी मंदिर भी जाते हैं, मस्जिद दे विच भी जाते हैं, भाईचारे की जो गलबात होंदी है। सो ईद मुबारक है जी सबनों, परमात्मा चढ़दी कला च रखे, अल्लाह सब ते मेहर करे। तो नाल दी नाल प्रोग्राम की अगर गल करिए तो प्रोग्राम शुरू करन तो पहला एक दो खबरां जिहड़ियां तुहाडे नाल सांझियां करी दियां, चलो अज भी कर लैने आ। करोना की गल करिए तो करोना का थोड़ा जिहा वहा मठा होया कहिंदे, मतलब ठीक है, 3.5 लाख दे रेंज दे विच, अज 3,62,000 सी, कल 48,000 सी, तो चलो ऐं हौली हौली लगता है भी मोड़ा पै जाएगा। पर पंजाब की गल करिए पंजाब दे विच हजे काफ़ी तेज है। तो वैक्सीन की गल करिए सेहत मंत्री का बयान सी जी, पंजाब दे विच तकरीबन वैक्सीन खत्म हो चुकी है, होर जरूरत है। पहला कहते 18 साल तो उपर दिन लाने शुरू करनी है, तो हूँ कहते नहीं जी भी हूँ सारे को घट रह गई हजे तो मुक्न वाली है, इस करके 45 साल तो उपर जोड़े उन्होंने ही वैक्सीन लाई जानी है। करोना के खात्मे लिए लगी पूरी दुनिया, वैक्सीन सारे लगे ने, लाने लवा सारे लगे हुए ने, पर एक वक्रा भारत वेखन मिल रहा इस समय, उदे लॉजिक तो मैं पता नहीं की है, पर हैगा साउथ के बहुत सारे लोग जोड़े है वो गऊमूत्र के नाल नहा रहे हैं, तो गऊ का गोबर जोड़ा वो असी पहला भी गल की थी, वो पिंडे ते मरना कहिंदे करोना नहीं हुंदा। जे इहनूं असी विज्ञानिक ढंग नाल देखिए तो हो सकदा इहदे च कुछ तत्थ होण, पर असी विज्ञानिक ढंग नाल नहीं देखते। गऊ गऊ नूं बहुत सारे लोग कहिंदे वी गां नूं माता क्यों कहा जांदा, गऊ नूं माता इस करके कहा जांदा जिन्हां ने भी पहला कहना शुरू होए ने कि वह ये धर्म के पक्षों नहीं कहा जांदा, धार्मिक चिन्ह इहदा नहीं कोई लैण देण। ਇਹ ਕਹਿੰਦੇ ਵੀ ਗਊ ਅਗਰ ਮਾਂ ਦੇ ਦੁੱਧ ਤੋਂ ਬਾਅਦ ਕੋਈ ਦੁੱਧ ਬੱਚੇ ਵਾਸਤੇ ਜੰਮਦੇ ਬੱਚੇ ਵਾਸਤੇ ਲਾਹੇਵੰਦ ਆ, ਫਾਇਦੇਮੰਦ ਆ, ਤਾਂ ਉਹ ਗਾਂ ਦਾ ਦੁੱਧ ਹੈ, ਇਸ ਕਰਕੇ ਸ਼ਾਇਦ ਕਹਿੰਦੇ ਹੋਣਗੇ। ਪਰ ਗੋਹੇ ਦੇ ਨਾਲ ਅਤੇ ਗਊਮੂਤਰ ਦੇ ਨਾਲ ਨਹਾਉਣ ਨਾਲ ਜੇ ਤੈਨੂੰ ਵਿਗਿਆਨਕ ਢੰਗ ਦੇਖਦੇ ਤਾਂ ਕਿਤੇ ਨਾ ਕਿਤੇ ਕੋਈ ਲੌਜਿਕ ਹੋ ਸਕਦਾ, ਫਾਇਦਾ ਹੋ ਸਕਦਾ। ਜੇ ਇਹਨੂੰ ਅਸੀਂ ਆਪਦੇ ਕਿਸੇ ਧਾਰਮਿਕ ਰੰਗ ਨਾਲ ਦੇਖ ਕੇ ਦੇਖਦੇ ਹਾਂ ਤਾਂ ਫਿਰ ਮੇਰਾ ਖਿਆਲ ਇਹ ਇੱਕ ਸਾਡਾ ਵਹਿਮ ਹੈ, ਸਾਡਾ ਵੈਸੇ ਵਿਸ਼ਵਾਸ ਬਣਿਆ ਆ, ਇਹਦਾ ਫਾਇਦਾ ਹੋ ਸਕਦਾ ਜਦੋਂ ਅਸੀਂ ਕਿਸੇ ਚੀਜ਼ 'ਤੇ ਵਿਸ਼ਵਾਸ ਕਰਦੇ ਹਾਂ ਤਾਂ ਕਈ ਵਾਰੀ ਸਵਾਹ ਦੀ ਪੂੜੀ ਵੀ ਫਾਇਦਾ ਕਰ ਜਾਂਦੀ ਆ, ਹੋ ਸਕਦਾ ਇਹ ਚੀਜ਼ ਫਾਇਦਾ ਕਰਦੀ ਉਹ ਵਿਸ਼ਵਾਸ ਬਣਿਆ ਕਰਕੇ। ਨਾਲ ਦੀ ਨਾਲ ਅਸੀਂ ਗੱਲ ਕਰੀਏ ਤਾਂ ਅੱਜ ਕੱਲ੍ਹ ਪਤਾ ਹੀ ਨਹੀਂ ਲੱਗਦਾ ਬੰਦੇ ਦਾ, ਬੰਦੇ ਦੀ ਸੋਚ ਬਰਦਾਸ਼ਤ ਕਰਨ ਦਾ ਮਾਦਾ ਇੰਨਾ ਕੁ ਘੱਟ ਗਿਆ, ਇੰਨਾ ਘੱਟ ਗਿਆ ਵੀ ਮਤਲਬ ਮਜ਼ਾਕ ਦੇ ਵਿੱਚ ਵੀ ਗੱਲ ਕਰੀਏ ਕੋਈ ਤਾਂ ਉਹਦਾ ਵੀ ਪੁੱਠਾ ਲੈ ਕੇ ਅਤੇ ਘਰਾਂ ਦੇ ਵਿੱਚ ਲੜਾਈਆਂ ਪੈ ਜਾਂਦੀਆਂ, ਅਸੀਂ ਗੱਲ ਕਰਦੇ ਆਮ ਘਰਾਂ ਦੀ, ਮਜ਼ਾਕ ਵੀ ਨਹੀਂ ਅੱਜ ਕੱਲ੍ਹ ਬਰਦਾਸ਼ਤ ਦਾ। ਚਲੋ ਮਜ਼ਾਕ ਦੀ ਗੱਲ ਛੱਡੋ, ਇਸ ਹੱਦ ਤੱਕ ਬੰਦਾ ਜਾ ਸਕਦਾ ਹੈ ਕਿ ਕਿਸੇ ਨੇ ਕਿਸੇ ਦੀ ਪ੍ਰੇਮਿਕਾ ਨੇ ਬੰਦੇ ਨੂੰ ਆਪਦੇ ਬਰਥਡੇ 'ਤੇ ਨਹੀਂ ਬੁਲਾਇਆ, ਕੋਲੋਰਾਡੋ ਦੀ ਗੱਲ ਹੈ,
जन्मदिन ते कुड़ी ने नहीं बुलाया आपके बॉयफ्रेंड नूं, तो उहदे बॉयफ्रेंड ने गुस्से विच आ के 6 लोगों को गोलियां मार दित्ती 6 लोग, तो आप बाद विच खुदकुशी कर ली। वी दस पतंदरा किड्डी क गल है, तू करेगा गांह जन्मदिन मनाएगा तू ना बुलाई, पर यह चीज़ जिहड़ी आ साडे च नहीं हैगी इदां दी, एकदम गुस्सा आ जांदा ते उहदा कुछ दा कुछ देखण सुणन नूं मिल जांदा। हुण एक ताज़ी खबर साझी करदे आ जी तुहाडे नाल, इहदा वी वैसे मैं इक जरूर कहांगा किसे धर्म नाल वाह वास्ता मैं नहीं जोड़दा ते ना ही किसे व्यक्ति विशेष दे नाल, इह साडे धर्म दे ठेकेदारां दी जिहड़ी गल करदे उहनां दा जरूर मैं इहदे जिक्र करदा किसे वी धर्म दे होण। न्यू जर्सी दे विच इक मंदर बन रहा जी कितें बहुत वड्डा, तो जिहड़ा उहदा हैड है वह BJP दा, उहदा कोई लैण देण हैगा माड़ा मोटा। बहुत वड्डा मंदिर जिहड़ा बन रहा, बहुत वड्डे पद्धर ते उहदा जो पैसा पूसा इकट्ठा किया गया, तो चलो ठीक है आप करदे ने लोक शरदा नूं पैसा दिंदे ने, पर फैडरल एजेंटां ने उत्थे छापा मारिया किसी की शिकायत ते, तो उत्थे बहुत सारे इंडिया तो लियांदे हुए पंडित कह लो जां ऊं मंदिर दे नां ते लोक लियांदे हुए, तो उन्हां कोलों मजदूरी उत्थे कराई जांदी सी, ते $1 घंटा उन्हां नूं लेबर दिती जांदी सी। ये बहुत वड्डा एक स्कैंडल उत्थे सामने आया, वी कमाल दी गल है, $1 घंटा, ते मतलब उन्हां को काम भी इन्ना कु लैंदे सी, हिसाब कोई नहीं, 18-20 घंटे, चलो $20 दे भी दिते रोज़ दे, तो $20 का हिसाब ला लो भी किन्ने पैसे बने उधर के हिसाब ना, जे वो कहिंदे हुण भी उत्थे भाई मजदूर हो तुहानू 500 दिहाड़ी मिलदी, इत्थे तो अहीं तुहानू जिहड़े $70 घंटे दे जांदे। सो ये भी एक मंदभागी खबर साडे समाज वास्ते, समाज ते लाणती कह सकदा मैं, तो भी इहो जिहियां खबरां पूरी दुनिया में सानू जिहड़ा हैगा वह बदनाम कर दियां ने। चलो आपां हुण इन्हां खबरां तो बाद थोड़ा बहुत चलदे आ, कोशिश करदे थोड़ा बहुत माहौल नूं चेंज करन दी, ते गल करिए जे थोड़े बहुत तुहाडे सुनेहे हुंदे आ, कोई सवाल तुसीं कीता किसे ने कीता किते कीता, ते ओह फिर असीं अज कट्ठे कुट्ठे करके तुहाडे सामने पेश करीदे आ। हरमीत कौर युवा सिटी तो इन्हां ने पुछिया सीगा, असीं गए सी पिछले ऐतवार शूटिंग करन उत्थे, गुरू घर दीआं इलैक्शनां ने, दो पार्टियां ने उत्थे, साध संगत सलेट ते खालसा पंथ सलेट, ते उत्थे सानूं मिले सीगे लेडीज़, कोई उन्हां ने पुछिया सीगा कहिंदे वी पढ़ाई अकल ते पैसे दा आपस विच की मेल है। सवाल बड़ा टैक्निकल है कि पढ़ाई दा, मेरे ख्याल दे नाल पढ़ाई दा अकल दे नाल मेल हैगा थोड़ा बहुत, पढ़ाई करन नाल अकल कहिंदे आउंदी है, दुनियादारी दा पता लगता है, पर कई साडे पढ़े लिखे बेवकूफ़ भी हैगे ने साडे समाज दे विच, पढ़े लिखे बेअकले, चलो उन्हां दा जिक्र नहीं करना। हाँ, पढ़ाई दा अकल दा पैसे नाल भी संबंध हो सकदा है, भी अकल होऊ तो पैसे होऊ, तो पर मेरा ख्याल है भी पढ़ाई का पैसे नाल कोई बड़ा संबंध है नहीं। बहुत पढ़े लिखे बंदे जिहड़े पढ़ी गए सारी उम्र, पढ़ी गए कम कर, मैं तो सोचा ही नहीं, तो उन्होंने फिर पैसे का की संबंध होना भाई। सो ये सारिया चीज़ा आपो अपनी जगह है जी, सारिया चीज़ें जरूरी है, पर यह है भी मेरा ख्याल है भी अज कोई सारे बंदे जिवें एकदम इंस्टेंट चाहते रातों रात चाहते अमीर होना ज रातों रात बनना, तो जे उन्होंने कही भी आ पढ़ाई है, जो तेन 5 साल लगने तो 5 साल बाद तेन इन्ना पैसा मिलना शुरू हो जाऊ, तो जे कहूगा कोई अकल है तो भी तो तिना चो कि चीज़ चुननी है, तो मेरा ख्याल है ज़्यादातर लोग पैसे ही चुनगे। तो वैसे जे देखा जाए तो जोड़ा बंदा अमीर है, बहुत ज़्यादा अमीर है, वह भी 2 बिस्तर तो नहीं सौ सकता, सौंदा 1 बिस्तरे ही है, तो जिहड़ा गरीब है वह भी रोटी उन्हें भी उन्नी खानी, उन्हें भी उन्नी खानी, पर फर्क अमीरी गरीबी का बहुत ज़्यादा हैगा। ये साडा अक्सर देखण दे विच आउंदी है गल कि अमीर गरीब जिहड़े हैगे ने उन्हां दा रहण सहण दे विच फर्क हो सकदा, वैसे कोई खास फर्क नहीं हैगा। तो जे अकल वाले की गल करिए तो कहिंदे वी पागलपन जिहड़े उह 40 तरह के हो सकते हैं, पर अकल इको तरह की होंदी है। चलो अगला सवाल जिहड़ा जसविंदर कौर कैंथ वर्जीनिया तो, यह भी अक्सर सुन पुछते रहिंदे मैनूं वट्सएप ते मैसेज करके, इन्होंने पूछा हैगा कि कई इलाकों में रवाज है कि रात के विआह विच मुंडे नूं घोड़ी चढ़न वेले तो लैके डोली वापस लैके आउण तक माँ दे मत्थे नहीं लाया जांदा, इहदा की कारण है? देखो जी, रीति रिवाजां दी आपां अक्सर गल करी दी है, पर ये अलग अलग इलाकों के अलग अलग रवाज हो सकते हैं।
ਅੱਜ ਕੱਲ੍ਹ ਤਾਂ ਮੇਰੇ ਖਿਆਲ ਨਹੀਂ ਪਹਿਲਾਂ ਹੋ ਸਕਦੇ, ਅੱਜ ਕੱਲ੍ਹ ਤਾਂ ਹੁਣ ਮਾਂ ਵੀ ਨਾਲ ਜਾਂਦੀ ਹੈ ਬਰਾਤੇ 'ਤੇ, ਪਹਿਲਾਂ ਨਹੀਂ ਸੀ ਜਾਂਦੇ ਜੁੰਦੇ ਉਦੋਂ, ਇਹ ਰਾਤ ਦੇ ਵਿਆਹ ਦੀ ਜਿਹਨਾਂ ਗੱਲ ਕੀਤੀ ਤਾਂ ਮਤਲਬ ਬੇਦੀ ਦੇ ਫੇਰੇ ਜਿਹੜੇ ਹੁੰਦੇ ਆ, ਅਤੇ ਇਹਦਾ ਕਾਰਨ ਤਾਂ ਹੁਣ ਮੈਨੂੰ ਨਹੀਂ ਪਤਾ ਜੀ, ਰਿਵਾਜ਼ ਰੀਤੀ ਰਿਵਾਜ਼ ਸਾਡੇ ਕਈ ਬਣੇ, ਅੱਜ ਇਹੀ ਆਪਾਂ ਗੱਲ ਕਰਨੀ ਬਾਅਦ ਦੇ ਵਿੱਚ ਜਾ ਕੇ ਤੁਹਾਡੇ ਨਾਲ ਕਾਲਾਂ ਲੈਣੀ ਜਦੋਂ, ਪਰ ਇਹਦਾ ਕਾਰਨ ਤਾਂ ਨਹੀਂ ਪਤਾ, ਪਰ ਮੈਨੂੰ ਇਹ ਲੱਗਦਾ ਵੀ ਉਹ ਮਾਂ ਨੂੰ ਇਹ ਆਦਤ ਪਾਉਂਦੇ ਆ ਵੀ ਹੁਣ ਵਿਆਹ ਤੋਂ ਬਾਅਦ ਮੁੰਡੇ ਨੇ ਤੇਰੇ ਮੱਥੇ ਘੱਟ ਹੀ ਲੱਗਣਾ, ਤੂੰ ਹੁਣ ਤੁਸੀਂ ਆਦਤ ਪਾ ਲਾ ਵੀ ਅੱਜ ਤੋਂ ਹੀ, ਤੂੰ ਸਮਝ ਲਾ ਵੀ ਇਹ ਹੁਣ ਤੇਰੇ ਮੱਥੇ ਨੇ ਘੱਟ ਹੀ ਲੱਗਣਾ। ਖੈਰ ਬਹੁਤ ਘਰਾਂ ਦੇ ਵਿੱਚ ਇਹੋ ਜਿਹੀ ਸਥਿਤੀ ਵੀ ਹੁੰਦੀ ਆ ਕਿ ਵਿਆਹ ਤੋਂ ਬਾਅਦ ਮੁੰਡਾ ਵਿਆਹ ਗਿਆ ਅਤੇ ਜਿਹੜਾ ਨੋਟ ਬਣਾਇਆ ਤਾਂ ਗਿਆ, ਉਹ ਗੱਲ ਬਿਲਕੁਲ ਸਹੀ ਹੁੰਦੀ ਹੈ, ਔਰ ਬਹੁਤ ਸਾਰੇ ਘਰਾਂ ਦੇ ਵਿੱਚ ਇਹ ਸਥਿਤੀ ਨਹੀਂ ਹੁੰਦੀ, ਉਲਟ ਹੁੰਦੀ, ਬਹੁਤ ਵਧੀਆ ਮਾਹੌਲ ਵੀ ਹੁੰਦਾ। ਪਰ ਮੈਨੂੰ ਇਹ ਲੱਗਦਾ ਰੀਤੀ ਰਿਵਾਜ਼ ਜਿਹੜੇ ਨੇ ਇਸ ਤਰ੍ਹਾਂ ਬਣੇ ਨਾ, ਜੇ ਰੀਤੀ ਰਿਵਾਜ਼ ਦੀ ਆਪਾਂ ਗੱਲ ਕਰਨੀ ਉਹਦੇ 'ਚੋਂ ਸ਼ਾਇਦ ਕੋਈ ਨਾ ਕੋਈ ਗੱਲ ਨਿਕਲ ਆਏਗੀ ਅੱਗੇ ਆਉਣ ਵਾਲੇ ਸਮੇਂ ਦੇ। ਜੁਗਰਾਜ ਸਿੰਘ ਗਾਖਲ ਮਰਸਟ ਤੋਂ ਇਹਨੇ ਪੁੱਛਿਆ ਜੀ, ਇਹਨਾਂ ਨੇ ਵੀ ਅੱਜ ਸਵਾਲ ਵੀ ਸੁੱਖ ਨਾਲ ਉੱਦਾਂ ਉੱਦਾਂ ਦੇ ਹੀ ਆ, ਅਤੇ ਜਿਹੜਾ ਵਿਸ਼ਾ ਰੱਖਣਾ ਮੁੜ ਕੇ, ਇਹਨਾਂ ਨੇ ਪੁੱਛਿਆ ਜੀ ਪਿੰਡਾਂ ਵਿੱਚ ਪਹਿਲਾਂ ਨਵੀਂ ਵਿਆਹੀ ਵੋਟ ਦਾ ਮੂੰਹ ਦੇਖਣ ਜਾਂਦੀਆਂ ਸੀ ਪਿੰਡਾਂ ਦੀਆਂ ਜਨਾਨੀਆਂ, ਇੱਕ ਰਿਵਾਜ਼ ਹੁੰਦਾ ਸੀ ਦੂਏ ਚੌਥੇ ਦਿਨ, ਅਤੇ ਕੀ ਅੱਜ ਕੱਲ੍ਹ ਵੀ ਜਨਾਨੀਆਂ ਆਉਂਦੀਆਂ ਨੇ ਮੂੰਹ ਦੇਖਣ ਕਿ ਨਹੀਂ ਆਉਂਦੀਆਂ? ਇਹ ਰਿਵਾਜ਼ ਮੇਰੇ ਹਿਸਾਬ ਦੇ ਨਾਲ ਅੱਜ ਕੱਲ੍ਹ ਮੂੰਹ ਦੇਖਣ ਦਾ ਆਉਣ ਦੀ ਲੋੜ ਹੀ ਨਹੀਂ ਪੈਂਦੀ, ਮੂੰਹ ਨੂੰ ਦਿਖਾਈ ਉਦੋਂ ਹੁੰਦੀ ਸੀ ਪਹਿਲਾਂ ਸਮਿਆਂ ਦੇ ਵਿੱਚ ਤਾਂ ਮੁੰਡੇ ਨੂੰ ਵੀ ਮੂੰਹ ਦਿਖਾਈ ਦੇਣੀ ਪੈਂਦੀ ਸੀਗੀ ਵੀ ਭਾਈ ਮੂੰਹ ਦਿਖਾਈ ਰੱਖ ਇੱਥੇ, ਫਿਰ ਤੈਨੂੰ ਮੂੰਹ ਦਿਖਾਉਣਾ, ਫਿਰ ਘੁੰਡ ਚੱਕਣਾ ਬਹੂ ਦਾ, ਉੱਥੇ ਭੈਣਾਂ ਜਿਹੜੀਆਂ ਉਹ ਪੈਸੇ ਪੂਸੇ ਲੈ ਕੇ ਅਤੇ ਫਿਰ ਮੂੰਹ ਦੇਖਣ ਦਿੰਦੀਆਂ ਸੀ। ਮੂੰਹ ਦੇਖਣ ਦੀ ਗੱਲ ਜਿਹੜੀ ਉਹ ਬਹੁਤ ਪਿੱਛੇ ਰਹਿ ਗਈ, ਹੁਣ ਮੁੰਡੇ ਦੀ ਗੱਲ ਛੱਡੋ, ਹੁਣ ਤਾਂ ਆਂਢ ਗਵਾਂਢ ਸਾਰਿਆਂ ਨੂੰ ਕੁੜੀ ਦਾ ਪਹਿਲਾਂ ਪਤਾ ਹੁੰਦਾ, ਔਰ ਬਾਹਲੇ ਮਾੜੀ ਮੋਟੀ ਜਿਹੜੀ ਕਸਰ ਰਹਿੰਦੀ, ਜਿਹੜਾ ਬੰਦਾ ਵਿਆਹ ਜਾਂਦਾ ਉੱਥੇ ਸਾਰੇ ਮੂੰਹ ਦੇਖ ਲੈਂਦੇ ਨੇ, ਮੂੰਹ 'ਤੇ ਘੁੰਡ ਕੱਢ ਦਾ ਰਿਵਾਜ਼ ਹੈ ਨਹੀਂ। ਇਹ ਉਦੋਂ ਹੁੰਦਾ ਸੀ ਜਦੋਂ ਘੁੰਡ ਕੱਢਦੀਆਂ ਸੀ ਲੇਡੀਜ਼, ਕੁੜੀਆਂ ਘੁੰਡ ਕੱਢਦੀਆਂ ਸੀ, ਅਤੇ ਫਿਰ ਵਾਰੀ ਵਾਰੀ ਆਂਢ ਗਵਾਂਢ ਦੀਆਂ ਜਨਾਨੀਆਂ ਆਉਣਾ ਘੁੰਡ ਚੱਕ ਕੇ, ਅਤੇ ਉਹਨਾਂ ਨੇ ਮੂੰਹ ਨੂੰ ਦਿਖਾਉਣਾ, ਅਤੇ ਨਾਲ ਉਹਨੇ ਫਿਰ ਸ਼ਗਨ ਪਾਉਣਾ। ਜੇ ਤਾਂ ਵੋਟੀ ਹੁੰਦੀ ਸੀ ਸੋਹਣੀ, ਫਿਰ ਤਾਂ ਉਹਨੇ ਤਰੀਫਾ ਕਰਨੀ ਹੈ, ਭਾਈ ਵਾਹ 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 ਵਾਹ, ਆਹ ਤਾਂ ਧੰਨ ਕੁਰੇ ਮਹਾਰਾਜ ਨੇ ਬਾਹਲੇ ਭਾਗ ਲਾਏ ਆ, ਐਂ ਨੂੰਹ ਮਿਲੀ ਆ ਚੰਨ ਵਰਗੀ, ਚਲੋ ਭਾਈ ਮਹਾਰਾਜ ਰਾਜੀ ਰੱਖੇ, ਆਹ ਲੈ ਕੁੜੀਏ 10 ਰੁਪਏ ਸ਼ਗਨ। ਅਤੇ ਜੇ ਵੋਟੀ ਹੋਵੇ ਮਾਤੜੀ ਜੀ ਕੋਈ, ਬਾਹਲੀ ਸੋਹਣੀ ਸੋਹਣੀ ਨਾ ਹੋਵੇ ਦੇਖਣ ਨੂੰ, ਤਰੀਫ ਫਿਰ ਵੀ ਕਰਦੀਆਂ ਨੇ ਉਦੋਂ ਪਿੰਡਾਂ 'ਚ ਮੂੰਹ ਦੇਖਣ ਗਈਆਂ ਲੇਡੀਜ਼, ਪਰ ਉਦੋਂ ਤਰੀਕਾ ਥੋੜ੍ਹਾ ਬਦਲ ਜਾਂਦਾ ਹੈ। ਲੈ ਭਾਈ ਕੁੜੀਏ ਸ਼ਗਨ 5 ਰੁਪਈਏ, ਚੱਲ ਭਾਈ ਮੁੰਡੇ ਦੀ ਰੋਟੀ ਪੱਕਦੀ ਹੋ ਗਈ, ਫਿਰ ਇਹ ਕਹਿ ਕੇ ਸਾਰ ਦੇਣਾ ਵੀ ਮੁੰਡੇ ਦੀ ਰੋਟੀ ਪੱਕਦੀ ਹੋ ਗਈ, ਇਹਦਾ ਮਤਲਬ ਬਹੂ ਬਾਹਲੀ ਸੋਹਣੀ ਸੋਹਣੀ ਹੈ ਨਹੀਂ। ਇਹ ਜਿਹੜੇ ਆਪਾਂ ਰੀਤੀ ਰਿਵਾਜ਼ਾਂ ਦੀ ਗੱਲ ਕਰ ਰਹੇ, ਇਹ ਪਹਿਲੇ ਸਮਿਆਂ ਦੇ ਵਿੱਚ ਜ਼ਿਆਦਾ ਹੁੰਦੇ ਸੀ, ਕੋਈ ਨਾ ਕੋਈ ਲੌਜਿਕ ਉਹਨਾਂ ਦਾ ਹੁੰਦਾ ਹੋਵੇਗਾ, ਪਰ ਅੱਜ ਕੱਲ੍ਹ ਇਹ ਬਿਲਕੁਲ ਘੱਟ ਗਏ ਨੇ। ਸਵਾਲ ਮੇਰੇ ਕੋਲ 2 ਹੋਰ ਸੀ, ਪਰ ਇੱਕ ਹੀ ਪੜ੍ਹਾਂਗੇ ਕਿ ਬਾਹਰਲੇ ਮੁਲਕਾਂ ਦੇ ਵਿੱਚ, ਇਹ ਹਰਮੀਤ ਸਿੰਘ ਕਾਕਾ ਸਿਡਨੀ ਤੋਂ, ਇਹਨਾਂ ਨੇ ਪੁੱਛਿਆ ਕਿ ਬਾਹਰਲੇ ਮੁਲਕਾਂ ਦੇ ਵਿੱਚ ਲੀਡਰ ਬਿਨਾਂ ਸਿਕਿਉਰਿਟੀ ਦੇ ਘੁੰਮਦੇ ਆ, ਅਤੇ ਭਾਰਤ ਦੇ ਲੀਡਰ ਬਿਨਾਂ ਸਿਕਿਉਰਿਟੀ ਤੋਂ ਕਿਉਂ ਨਹੀਂ ਘੁੰਮਦੇ, ਉਹ ਏਡਾ ਏਡਾ ਕਾਫਲਾ ਲੈ ਕੇ ਸਿਕਿਉਰਿਟੀ ਦਾ ਕਿਉਂ ਚੱਲਦੇ ਆ? ਆਪਣੀਆਂ ਕਰਤੂਤਾਂ ਕਰਕੇ ਚੱਲਦੇ ਜੀ, ਉਹਨਾਂ ਨੂੰ ਕਰਤੂਤਾਂ ਕਰਕੇ ਰੱਖਣਾ ਪੈਂਦਾ ਕਾਫਲਾ। ਪਰ ਪੰਜਾਬ ਦੇ ਲੀਡਰਾਂ ਦੀ ਵੀ ਗੱਲ ਕਰੀਏ, ਮੇਰੇ 70-72 ਜਾਣੇ ਸਿਕਿਉਰਿਟੀ ਵਾਲੇ ਰੱਖੇ ਨੇ, ਅੱਧੇ ਕੁ ਸਿਵਲ 'ਚ, ਨਾਲੇ ਉਹ ਇੱਦਾਂ ਜੀ ਕੁਛ ਤਾਂ ਸਿਕਿਉਰਿਟੀ ਵਾਸਤੇ ਹੁੰਦੇ ਵੀ ਚੱਲ ਕੋਈ 19-21 ਨਾ ਹੋ ਜਾਏ ਕੋਈ ਗਾ, ਕੁਛ ਮਤਲਬ ਬਾਹਲਾ ਗੋਲੀ ਗੋਲੀ ਤਾਂ ਦੂਰੋਂ ਵੀ ਵੱਜ ਜਾਣੀ ਹੁੰਦੀ ਹੈ, ਗੋਲੀ ਗੋਲੀ ਦਾ ਕੋਈ ਇੰਨਾ ਖਤਰਾ ਨਹੀਂ ਹੁੰਦਾ ਵੀ ਕੁਛ ਬੇੜਾ 'ਚ ਬੁੜਾ ਨਾ ਲਾ ਦੇਵੇ ਲੀਡਰ ਦੇ, ਇਸ ਕਰਕੇ ਹੁੰਦੇ ਨੇ। ਅਤੇ ਕੁਛ 2-4 ਫਿਰ ਇਹ ਹੁੰਦੇ ਵੀ ਜਿਹੜੇ ਸਬਜ਼ੀ ਲਿਆਉਣੀ ਹੁੰਦੀ ਜਾ ਕੇ ਚਿਪਸੀ ਦੇ, ਫਿਰ 2-4 ਇਹੋ ਜਿਹੇ ਹੁੰਦੇ ਜਿਹੜਾ ਨਿਆਣੇ ਨੂੰ ਛੱਡਣੇ ਹੁੰਦੇ, ਅਤੇ 2-4 ਫਿਰ ਸਿਕਿਉਰਿਟੀ ਵਾਲੇ ਇਹੋ ਜਿਹੇ ਹੁੰਦੇ ਜਿਨ੍ਹਾਂ ਨੇ ਘਰ ਦਾ ਬਾਗ ਵੀ ਕੀਚਾ ਜਿਹੜਾ ਉਹ ਵੀ ਸਾਂਭਣਾ ਹੁੰਦਾ, ਅਤੇ ਉਹ ਸਾਰਾ ਕੁਛ ਕਰਕੇ ਇਸ ਕਰਕੇ ਕਰਨਾ ਹੁੰਦਾ। ਅਤੇ ਜੇ ਬਿਨਾਂ ਸਿਕਿਉਰਿਟੀ ਤੋਂ ਇਹ ਚੱਲ ਜਾਣ ਇੱਧਰਲੇ ਲੀਡਰਾਂ ਵਾਂਗੂ, ਤਾਂ ਮੇਰਾ ਖਿਆਲ ਆ ਸੁੱਕੇ ਨਹੀਂ ਮੁੜਦੇ, ਹੋਰ ਤਾਂ ਕੀ ਹੋਣਾ ਜੀ, ਕਿਉਂਕਿ ਉੱਥੇ ਕਰਤੂਤਾਂ ਹੀ ਇਹਨਾਂ ਦੀਆਂ ਇਹੋ ਜਿਹੀਆਂ ਹੈਗੀਆਂ ਜੀ। ਆਪਾਂ ਹੁਣ ਇਹ ਗੱਲਾਂ ਬਾਤਾਂ ਕਰ ਰਹੀਆਂ, ਅਤੇ ਜਿਹੜੀ ਬ੍ਰੇਕ ਤੋਂ ਬਾਅਦ ਤੁਹਾਡੇ ਨਾਲ ਗੱਲਾਂ ਕਰਨੀਆਂ ਉਹ ਇਹ ਹੈ ਕਿ ਰੀਤੀ ਰਿਵਾਜ਼ਾਂ ਦੀ ਅਸੀਂ ਅਕਸਰ ਗੱਲ ਕਰੀ ਦੀ ਹੈ, ਬਹੁਤ ਸਾਰੇ ਰੀਤੀ ਰਿਵਾਜ਼ ਸਾਡੇ ਹੈਗੇ ਨੇ, ਅੱਜ ਵੀ ਸਾਡੀ ਜ਼ਿੰਦਗੀ ਦੇ ਨਾਲ ਸੰਬੰਧਿਤ ਜਿਹੜੇ ਰੀਤੀ ਰਿਵਾਜ਼ ਹੈਗੇ ਨੇ ਉਹੀ ਤੁਹਾਡੇ ਨਾਲ ਸਾਂਝੇ ਕਰਨੇ ਆ। ਉਮੀਦ ਕਰਦਾ ਵਧੀਆ ਲੱਗੂਗਾ, ਬ੍ਰੇਕ ਤੋਂ ਬਾਅਦ ਤੁਸੀਂ ਕਾਲ ਕਰਕੇ ਗੱਲ ਕਰ ਸਕਦੇ ਹੋ, ਕਿਉਂਕਿ ਅੱਜ ਸਰਦਾਰ ਅਰਜਨ ਸਿੰਘ ਜੀ ਅੰਜਾਰ ਸਾਹਿਬ ਉਹ ਫੋਨ 'ਤੇ ਨਹੀਂ ਆ ਰਹੇ, ਅੱਗੇ ਉਹ ਬੁੱਧਵਾਰ ਨੂੰ ਸਾਡੇ ਨਾਲ ਜੁੜਦੇ ਨੇ, ਸਾਨੂੰ ਆਪਣੇ ਵਿਚਾਰ ਦੱਸਦੇ ਨੇ, ਅੱਜ ਉਹ ਨਹੀਂ ਆ ਰਹੇ, ਅਤੇ ਅੱਜ ਤੁਸੀਂ ਸਾਰੇ ਹੀ ਆਪਾਂ ਗੱਲਾਂ ਬਾਤਾਂ ਕਰਾਂਗੇ ਕਾਲਾਂ ਲੈ ਕੇ। ਫਿਲਹਾਲ ਇੱਕ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸ ਪੰਜਾਬੀ ਜੀ। ਹਾਜ਼ਰ ਆ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡੇ ਰੂਬਰੂ, ਮੈਂ ਜਗਤਾਰ ਸਿੰਘ, ਅਤੇ ਨਾਲ ਦੀ ਨਾਲ ਵਿਸ਼ੇ ਵਾਲੇ ਪਾਸੇ ਥੋੜ੍ਹਾ ਜਿਹਾ ਚੱਲੀਏ। ਅਸੀਂ ਗੱਲ ਕਰੀ ਦੀ ਅਕਸਰ ਅੱਜ ਦੇ ਦਿਨ ਵੀ ਸਾਡੇ ਬਹੁਤ ਸਾਰੇ ਰੀਤੀ ਰਿਵਾਜ਼, ਜਿਹੜੇ ਰਸਮਾਂ ਕਹਿ ਲਓ, ਸੰਸਕਾਰ ਕਹਿ ਲਓ, ਅਤੇ ਉਹ ਬੱਚੇ ਦੇ ਜੰਮਣ ਤੋਂ ਸ਼ੁਰੂ ਹੋ ਜਾਂਦੇ ਆ। ਈਵਨ ਜੰਮਣ ਤੋਂ ਵੀ ਛੱਡੋ, ਜੰਮਣ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦੇ ਬਹੁਤ ਸਾਰੇ, ਓੜ ਪੋੜ ਕਹਿ ਲਓ, ਓੜ ਪੋੜ ਤਾਂ ਚਲੋ ਖੈਰ ਦਵਾ ਦਾਰੂ ਹੋ ਗਈ, ਜਿਹੜੇ ਰੀਤੀ ਰਿਵਾਜ਼ ਕੋਈ ਰਸਮ ਕੋਈ ਲੋਕ ਵਿਸ਼ਵਾਸ ਜਿਹੜੇ ਹੈਗੇ ਨੇ ਉਹ ਜੰਮਣ ਤੋਂ ਬੱਚੇ ਦੇ
ਸ਼ੁਰੂ ਹੋ ਕੇ ਤੇ ਮੇਰੇ ਖਿਆਲ ਜਦੋਂ ਬੰਦਾ ਮਰ ਜਾਂਦਾ ਉਦੋਂ ਬਾਅਦ ਤੱਕ ਚੱਲਦੇ ਨੇ। ਜੰਮਣ ਵਾਲੇ ਰੀਤੀ ਰਿਵਾਜਾਂ ਦੀ ਗੱਲ ਕਰੀਏ ਫਿਰ ਵਿਆਹ ਦੇ ਵਿੱਚ ਵੀ ਆ ਗਏ, ਬੱਚਾ ਵੱਡਾ ਹੁੰਦਾ ਫਿਰ ਆ ਜਾਂਦੇ ਨੇ, ਫਿਰ ਵਿਆਹ ਵਾਲੇ ਕਈ ਕੁਛ ਆ ਜਾਂਦਾ, ਫਿਰ ਗਾਂ ਦੀ ਗਾਂ ਬੱਚੇ ਹੋਰ ਹੁੰਦੇ ਉਹਨਾਂ ਦਾ ਆ ਜਾਂਦਾ, ਫਿਰ ਬੰਦਾ ਚੜ੍ਹਾਈ ਕਰ ਜਾਂਦਾ ਅਤੇ ਉਦੋਂ ਬਾਅਦ ਵੀ ਫਿਰ ਕੋਈ ਕਹਿੰਦੇ ਵੱਡਾ ਕਰਨਾ ਅਤੇ ਕੋਈ ਕਹਿੰਦੇ ਬਜ਼ੁਰਗ ਛੋਟਾ ਕਰਨਾ, ਕੋਈ ਵੱਡਾ ਕਰਨਾ ਅਤੇ ਫਿਰ ਕਈ ਜਿਉਂਦੇ ਜੀ ਭਾਵੇਂ ਪੁੱਛਣ ਨਾ ਪੁੱਛਣ ਅਤੇ ਮਰੇ ਤੋਂ ਬਾਅਦ ਜਲੇਬੀਆਂ ਜ਼ਰੂਰ ਪਾਉਂਦੇ ਸਾਰੇ ਪਿੰਡ ਨੂੰ ਵੀ ਪਤਾ ਲੱਗੇ ਬੜਾ ਮਰੇ ਤੋਂ ਜਲੇਬੀਆਂ ਖਵਾਈਆਂ ਸੀ। ਅਤੇ ਕਈ ਕਹਿ ਜਾਂਦੇ ਮਰਤੇ ਤਾਨਾ ਜਿਹਾ ਮਾਰ ਜਾਂਦੇ ਭਾਈ, ਜਿਉਂਦੇ ਨੂੰ ਵੀ ਪੁੱਛ ਲੈਂਦੇ ਹੁਣ ਖਵਾਈ ਜਾਂਦੇ ਹੋ, ਫਿਰ ਮਾੜਾ ਜਿਹਾ ਬੰਦਾ ਟੇਢੇ ਟੁੱਡਾ ਦੇਖਦਾ ਵੀ ਵਾਕਿਆ ਯਾਰ ਮਾੜੀ ਗੱਲ ਹੋਈ ਆ। ਸੋ ਰੀਤੀ ਰਿਵਾਜ ਰਸਮ ਕਹਿੰਦੇ ਵੀ ਸਾਡੇ ਨਾਲ ਕਦੋਂ ਤੋਂ ਤੁਰੇ ਆ ਰਹੇ, ਕਿਉਂ ਬਣੇ ਆ, ਇਹਦੇ ਬਾਰੇ ਵੀ ਕੋਈ ਨਹੀਂ ਪਤਾ। ਖੈਰ ਲੱਗਦਾ ਇਹ ਹੈ ਜਿੰਨਾ ਕੁ ਮੈਂ ਪੜ੍ਹਿਆ ਹੈਗਾ ਜਦ ਸੰਸਕਾਰ ਜਿਹੜਾ ਅਸੀਂ ਕੁਛ ਵੀ ਕਰਦੇ ਹਾਂ, ਅਸੀਂ ਜਿਹੜੇ ਕੋਈ ਕਰਦੇ ਹੈਗੇ ਹਾਂ ਕੋਈ ਲੋਕ ਵਿਸ਼ਵਾਸ ਮੰਨਦੇ, ਕਈ ਤਾਂ ਡਰ ਦੇ ਕਾਰਨ ਹੀ ਹੈ। ਪਹਿਲੇ ਸਮੇਂ ਦੇ ਵਿੱਚ ਕਹਿੰਦੇ ਵੀ ਲੋਕ ਜਿਹੜੇ ਦੇਵੀ ਦੇਵਤਿਆਂ ਤੋਂ ਬਹੁਤ ਡਰਦੇ ਸੀ, ਬਾਹਲੇ ਰੀਤੀ ਰਿਵਾਜ਼ ਜਿਹੜੇ ਹੈਗੇ ਨੇ ਸੰਸਕਾਰ ਜਿਹੜੇ ਹੈਗੇ ਨੇ ਉਹ ਦੇਵੀ ਦੇਵਤਿਆਂ ਨੂੰ ਪਤਿਆਉਣ ਵਾਸਤੇ ਅਤੇ ਰਿਝਾਉਣ ਵਾਸਤੇ ਉਹ ਬਣੇ ਸੀ, ਉਦੋਂ ਤੋਂ ਹੁਣ ਤੱਕ ਚੱਲੇ ਆਉਂਦੇ ਨੇ। ਅੱਛਾ ਪਤਿਆਉਣ ਲਫ਼ਜ਼ ਜਿਹੜਾ ਬੜਾ ਵੈਸੇ ਕਹਿਣ ਸੁਣਨ ਨੂੰ ਅਜੀਬ ਜਿਹਾ ਲੱਗਦਾ, ਪਤਿਆਉਣਾ ਕਿਸੇ ਨੂੰ ਅੱਜ ਕੱਲ੍ਹ ਨਹੀਂ ਪਤਾ ਹੋਣਾ ਬਾਹਲੇ ਬੱਚਿਆਂ ਨੂੰ, ਪਤਿਆਉਣ ਦੀ ਗੱਲ ਹੁੰਦੀ ਹੈ ਜਦੋਂ ਬੱਚਿਆਂ ਨੂੰ ਕੋਈ ਬੱਚਾ ਜਿੱਦ ਕਰਦਾ ਤਾਂ ਉਹਨੂੰ ਪਤਿਆਉਣਾ ਵੀ ਪਤਿਆਉਣਾ, ਪਤਿਆ ਕੇ ਕੋਈ ਕੰਮ ਲੈਣਾ, ਪਤਿਆ ਕੇ ਬੜਾ ਲਫ਼ਜ਼ ਬੜਾ ਸੋਹਣਾ ਜਿਹਾ ਲਫ਼ਜ਼ ਆ, ਪਤਿਆ ਕੇ ਕੰਮ ਲੈਣਾ ਉਹਦੇ ਕੋਲ, ਜਾਣੀ ਕਿ ਮਿੱਠੇ ਪਿਆਰੇ ਹੋ ਕੇ ਜਿਵੇਂ ਅਸੀਂ ਕਹਿ ਦਈਦਾ ਉਵੇਂ ਕੰਮ ਲੈਣਾ। ਅਤੇ ਇਹ ਪਤਿਆ ਕੇ ਬਾਹਲੇ ਪਤਿਆਉਣ ਵਾਸਤੇ ਦੇਵੀ ਦੇਵਤੇ ਨੂੰ ਇਹ ਕੰਮ ਕਰਦੇ ਸੀ, ਰਸਮ ਰਿਵਾਜ਼ ਹੁੰਦੇ ਸੀਗੇ। ਅਤੇ ਪਰ ਚਲੋ ਬਹੁਤ ਸਾਰੇ ਰਸਮ ਰਿਵਾਜ਼ ਐਸੇ ਨੇ ਜਿਹੜੇ ਅਸੀਂ ਬਣਾਏ ਨੇ ਆਪਣੇ ਫਾਇਦੇ ਵਾਸਤੇ, ਹਰ ਬੰਦੇ ਨੇ ਆਪੋ ਆਪਣਾ ਫਾਇਦਾ ਦੇਖਿਆ। ਬਹੁਤ ਸਾਰੇ ਜਿਵੇਂ ਅਸੀਂ ਕਹਿ ਦਿੰਦੇ ਆਪਣੇ ਫਾਇਦੇ, ਕੋਈ ਹਰ ਕੋਈ ਕਹਿ ਲਓ, ਕੋਈ ਬੰਦਾ ਕਹਿ ਲਓ, ਕੋਈ ਕੰਮਕਾਰ ਵਾਲਾ ਕਹਿ ਲਓ, ਉਹਨੇ ਆਪਣਾ ਫਾਇਦਾ ਦੇਖ ਕੇ ਇੱਕ ਦਾ ਰਿਵਾਜ਼ ਬਣਾਉਣਾ। ਜਿਵੇਂ ਅਸੀਂ ਚਲੋ ਵਿਆਹ ਦੀ ਗੱਲ ਚੱਲੀ ਹੈ ਅਤੇ ਇੱਥੇ ਜੁੱਤੀ ਚਕਾਈ ਦੀ ਰਸਮ ਹੁੰਦੀ, ਇੱਕ ਸੁਰਮਾ ਪਾਉਣ ਦੀ ਰਸਮ ਹੁੰਦੀ ਹੈ, ਭਾਬੀਆਂ ਦੀ ਭੈਣਾਂ ਦੀ ਮੇਰੇ ਖਿਆਲ ਵਾਗ ਫੜਾਈ ਦੀ ਰਸਮ ਹੁੰਦੀ ਹੈ। ਅਤੇ ਉਹ ਗੱਲ ਮੁੱਕਦੀ ਇਹ ਹੈ ਵੀ ਸਾਰਿਆਂ ਨੇ ਆਪਣਾ ਥੋੜ੍ਹਾ ਥੋੜ੍ਹਾ ਜੋ ਵੀ ਹੈਗਾ ਸ਼ਗਨ ਵਿਹਾਰ ਉਹ ਲੈਣਾ ਹੁੰਦਾ, ਅਤੇ ਜੁੱਤੀ ਚਕਾਈ ਵੇਲੇ ਸਾਰੀਆਂ ਥੋੜ੍ਹਾ ਜ਼ਿਆਦਾ ਅੜ ਜਾਂਦੀਆਂ। ਜੁੱਤੀ ਚਕਾਈ ਦੀ ਅਸੀਂ ਇੱਕ ਵਾਰੀ ਗੱਲ ਕੀਤੀ ਤਾਂ ਬਹੁਤ ਵਧੀਆ, ਸਾਡੇ ਦਰਸ਼ਕਾਂ ਨੇ ਬੜੀਆਂ ਕਾਲਾਂ ਆਈਆਂ ਸੀ ਵੀ ਜੁੱਤੀ ਚਕਾਈ ਬਾਰੇ ਵੀ ਆਪੋ ਆਪਣੇ ਵਿਚਾਰ ਜਿਹੜੇ ਦਿੱਤੇ ਸੀਗੇ। ਅਤੇ ਉਹ ਵੀ ਜੁੱਤੀ ਚਕਾਈ ਦਾ ਵੀ ਜਿਹੜਾ ਵੈਸੇ ਮਾਹੌਲ ਦੇਖਿਆ 51,000 ਤੋਂ ਸ਼ੁਰੂ ਹੁੰਦਾ, ਮੁੜ ਕੇ 1100 ਤੋਂ ਜਾ ਕੇ ਸੌਦਾ ਹੋ ਜਾਂਦਾ। ਇਹ ਵੀ ਇੱਕ ਵੱਖਰੀ ਤਰ੍ਹਾਂ ਦੇ ਰਿਵਾਜ਼ ਹੈਗੇ ਨੇ। ਔਰ ਅਗਰ ਇਹਨਾਂ ਦੀ ਗੱਲ ਕਰੀਏ ਪਹਿਲੇ ਸਮਿਆਂ ਦੇ ਵਿੱਚ, ਅੱਜ ਇਹ ਘੱਟ ਗਏ ਨੇ, ਹੈਗੇ ਆ ਥੋੜ੍ਹੇ ਬਹੁਤ ਅਤੇ ਘੱਟ ਗਏ ਨੇ, ਅਤੇ ਕਾਰਨ ਇਹ ਸੀ ਪਹਿਲੇ ਸਮਿਆਂ ਵਿੱਚ ਐਂਟਰਟੇਨਮੈਂਟ ਦਾ ਕੋਈ ਹੋਰ ਸਾਧਨ ਨਹੀਂ ਸੀ ਹੁੰਦਾ, ਇਹਦੇ 'ਚ ਹੀ ਹੋ ਹੱਲਾ ਕਰਕੇ ਖੱਪ ਕਰਨਾ ਕਰਕੇ ਸਾਰੇ ਆਪਣਾ ਸਮਾਂ ਪਾਸ ਕਰਦੇ ਸੀਗੇ। ਸੋ ਅੱਜ ਜਿਹੜੇ ਅਸੀਂ ਗੱਲ ਕਰਨੀ ਆ ਉਹ ਮੇਰਾ ਖਿਆਲ ਆ ਵੀ ਅੱਜ ਕੱਲ੍ਹ ਉਹ ਰਿਵਾਜ਼ ਘੱਟ ਗਿਆ, ਅਤੇ ਪਰ ਅਸੀਂ ਸਾਡਿਆਂ ਦੀ ਗੱਲ ਕਰੀਏ, ਸਾਡੇ ਵਰਗਿਆਂ ਦੀ ਜਾਂ ਮੇਰੇ ਤੋਂ ਉੱਪਰਲਿਆਂ ਦੀ ਜਾਂ ਥੋੜ੍ਹਾ ਬਹੁਤ ਥੱਲਿਆਂ ਦੀ, ਅਤੇ ਉਹਨਾਂ ਨੂੰ ਤਾਂ ਜ਼ਰੂਰ ਉਹ ਮੌਕਾ ਮਿਲਿਆ ਹੋਏਗਾ। ਅਤੇ ਕਿਹਾ ਇਹ ਜਾਂਦਾ ਕਿ ਉਹ ਜ਼ਰੂਰੀ ਇੱਕ ਰਸਮ ਸਾਡੀ ਸਮਝੀ ਜਾਂਦੀ ਸੀ, ਬਹੁਤ ਜ਼ਰੂਰੀ ਉਹ ਸੀ ਬੱਚਾ ਪੈਦਾ ਹੁੰਦੇ ਸਾਰ ਗੁੜਤੀ। ਗੁੜਤੀ ਗੁੜ ਤੀ, ਗੁੜ ਨਾਲ ਕੋਈ ਦਿੰਦੇ ਹੁੰਦੇ ਮੇਰੇ ਖਿਆਲ ਸ਼ਹਿਦ ਦੇ ਵਿੱਚ ਮਿਲਾ ਕੇ ਜਾਂ ਕੁਛ ਜਾਂ ਕੋਈ ਬੱਕਰੀ ਦੁੱਧ ਨਾਲ ਵੀ ਗੁੜਤੀ ਦਿੰਦੇ ਸੀ। ਆਪੋ ਆਪਣਾ ਤਰੀਕਾ ਹੈਗਾ ਗੁੜਤੀ ਦੇਣ ਦਾ, ਕਹਿਣ ਤੋਂ ਭਾਵ ਵੀ ਬੱਚਾ ਜਦੋਂ ਪੈਦਾ ਹੁੰਦਾ ਮਾਂ ਦਾ ਦੁੱਧ ਦੇਣ ਤੋਂ ਪਹਿਲਾਂ ਉਹਨੂੰ ਗੁੜਤੀ ਦਿੱਤੀ ਜਾਂਦੀ ਸੀ। ਅਤੇ ਬਹੁਤ ਸਾਰੀਆਂ ਲੇਡੀਜ਼ ਜਿਹੜੀਆਂ ਹੁੰਦੀਆਂ ਸੀ ਪ੍ਰੈਗਨੈਂਟ, ਅਤੇ ਉਹ ਬੱਚਾ ਹੋਣ ਤੋਂ ਪਹਿਲਾਂ ਹੀ ਆਪਦੇ ਮਨ ਦੇ ਵਿੱਚ ਧਾਰ ਲੈਂਦੀਆਂ ਸੀ ਭਾਈ ਮੈਂ ਤਾਂ ਫਲਾਨੇ ਰਿਸ਼ਤੇਦਾਰ ਦੀ ਗੁੜਤੀ ਦਵਾਉਣੀ ਹੈ, ਮੈਂ ਤਾਂ ਫਲਾਨੀ ਮੇਰੀ ਭੂਆ ਬਾਹਲੀ ਚੰਗੀ ਆ ਉਹਦੀ ਗੁੜਤੀ ਦਵਾਉਣੀ ਆ, ਮੇਰਾ ਤਾਂ ਫਲਾਨਾ ਭਰਾ ਵਾਲਾ ਵਧੀਆ, ਲੇਡੀਜ਼ ਤਾਂ ਹੁਣ ਉੱਧਰਲੇ ਪਾਸੇ ਦੀ ਗੁੜਤੀ ਦਵਾਉਣੀ, ਉਹ ਚਾਚੇ ਤਾਏ ਦੀ ਗੁੜਤੀ ਗਿਣਤੀ ਤਾਂ ਬਹੁਤ ਘੱਟ ਦਵਾਉਂਦੇ ਸੀ, ਇਹ ਵੀ ਅਕਸਰ ਦੇਖਣ ਦੇ ਵਿੱਚ ਆਇਆ। ਸੋ ਗੁੜਤੀ ਦੇਣ ਵਾਸਤੇ ਕਈ ਵਾਰੀ ਫਿਰ ਰਿਸ਼ਤੇਦਾਰ ਨੂੰ ਪਹਿਲਾਂ ਸੱਦ ਲਿਆ ਜਾਂਦਾ ਸੀਗਾ, ਕੀ ਹੈ ਉਸ ਗੁੜਤੀ ਦਾ ਕਾਰਨ, ਕਿਉਂ ਗੁੜਤੀ ਦਿੱਤੀ ਜਾਂਦੀ ਸੀ, ਅਤੇ ਕਿਉਂ ਅੱਜ ਕੱਲ੍ਹ ਉਸ ਗੁੜਤੀ ਨੂੰ ਇਗਨੋਰ ਕੀਤਾ ਜਾ ਰਿਹਾ। ਅੱਜ ਕੱਲ੍ਹ ਤਾਂ ਹਸਪਤਾਲ ਦੇ ਵਿੱਚ ਬੱਚਾ ਪੈਦਾ ਹੋਇਆ ਅਤੇ ਉਹ ਜੋ ਬਾਹਰਲੇ ਮੁਲਕਾਂ ਦੀ ਗੱਲ ਕਰੀਏ ਤਾਂ ਉਹਨੂੰ ਕੋਈ ਰਸਮ ਰਿਵਾਜ਼ ਨਹੀਂ, ਉਹ ਤਾਂ ਜੋ ਕੋਈ ਡਾਕਟਰੀ ਦੱਸਦੇ ਨੇ ਡਾਕਟਰ ਉਸ ਹਿਸਾਬ ਦੇ ਨਾਲ ਬੱਚੇ ਨੂੰ ਕੁਛ ਨਾ ਕੁਛ ਦੇ ਕੇ ਦਿੰਦੇ ਹੋਣੇ ਆ। ਸੋ ਅੱਜ ਕੱਲ੍ਹ ਕੀ ਹੈ ਗੁੜਤੀ ਦਾ ਰਿਵਾਜ਼, ਅਤੇ ਪਹਿਲੇ ਸਮੇਂ ਦੇ ਗੁੜਤੀ ਕੀ ਸੀ, ਕਿਉਂ ਦਿੱਤੀ ਜਾਂਦੀ ਸੀ, ਕੀ ਉਹਦੇ ਮਾਇਨੇ ਸੀਗੇ ਸਾਡੇ ਸਮਾਜ ਦੇ ਵਿੱਚ, ਇਹ ਅੱਜ ਤੁਹਾਡੇ ਨਾਲ ਗੱਲਾਂ ਕਰਨੀਆਂ। ਕਾਲ ਕਰਕੇ ਗੱਲ ਕਰ ਸਕਦੇ ਹੋ, ਅੰਜਾਰ ਸਾਹਿਬ ਅੱਜ ਨਹੀਂ ਆ ਰਹੇ, ਲਓ ਜੀ ਸ਼ੁਰੂ ਕਰਦੇ ਕਾਲਾਂ ਦਾ ਸਿਲਸਿਲਾ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਸਾਹਿਬ ਮਨਜੀਤ ਸਿੰਘ ਜੀ, ਕੀ ਹਾਲ ਆ ਜੀ, ਤੁਹਾਨੂੰ ਗੁੜਤੀ ਕਿਹਨੇ ਦਿੱਤੀ ਸੀ?
ਸਾਨੂੰ ਤਾਂ ਕੋਈ ਪਤਾ ਨਹੀਂ ਕੁਛ ਯਾਦ ਨਹੀਂ ਅੱਛਾ ਹਾਂਜੀ ਤੁਸੀਂ ਆ ਲਿਆ ਸਾਡਾ ਬੱਚਾ ਪੈਦਾ ਹੋਇਆ ਉਹ ਹਸਪੀਟਲ ਜੋ ਹੈ ਸੀਗਾ ਅੱਛਾ ਤੇ ਉਹ ਹਿਸਾਬ ਨਾਲ ਸਾਨੂੰ ਇੰਨੀ ਨੌਲੇਜ ਹੈਗੀ ਇਸ ਬਾਰੇ ਇਹ ਕਿਹਾ ਜਾਂਦਾ ਜੀ ਵੀ ਗੁੜਤੀ ਜਿਹੜਾ ਬੰਦਾ ਦਿੰਦਾ ਤੇ ਬੱਚੇ ਦਾ ਸੁਭਾਅ ਉਹਦੇ ਵਰਗਾ ਹੋ ਜਾਂਦਾ ਹੈ ਹਾਂਜੀ ਪਹਿਲੀਆਂ ਜ਼ਰੂਰ ਸੀਗਾ ਕਿਉਂਕਿ ਉਸ ਵੇਲੇ ਮੋਸਟਲੀ ਬੱਚੇ ਵੀ ਘਰਾਂ 'ਚ ਪੈਦਾ ਹੁੰਦੇ ਸੀ ਆਲਮੋਸਟ ਹਾਂਜੀ ਦਾਈਆਂ ਹੁੰਦੀਆਂ ਸੀਗੀਆਂ ਤੇ ਉਦੋਂ ਸਮਾਂ ਹੋਰ ਸੀ ਹੋਸਪਿਟਲ ਸੀ ਇੱਕ ਬੱਚਾ ਹੋਸਪਿਟਲ ਸੀਗਾ ਤੇ ਉਹ ਹੋਸਪਿਟਲ ਦੇ ਵਿੱਚ ਹੀ ਸਾਡੇ ਆਂਟੀ ਇੱਕ ਹੁੰਦੇ ਸੀ ਜੋ ਕਾਫੀ ਘਰੇ ਆਉਂਦੇ ਸੀਗੇ ਤੇ ਉਹਨਾਂ ਨੂੰ ਅਸੀਂ ਬੁਲਾ ਲਿਆ ਸੀਗਾ ਅੱਛਾ ਉਹ ਤੋਂ ਪਹਿਲਾਂ ਯਾਰ ਕਿ ਜ਼ਰੂਰ ਆ ਮੈਨੂੰ ਯਾਦ ਆ ਜਿੱਦਾਂ ਚਲੋ ਅਸੀਂ ਉਹ ਜਿੱਦਾਂ ਗਰੋ ਅਪ ਵੀ ਹੋਏ ਹਾਂ ਜਿੱਦਾਂ ਇਹ ਵੀ ਮੈਨੂੰ ਯਾਦ ਆ ਵੇਲੇ ਚਾਚੀਆਂ ਦੇ ਘਰ ਬੱਚੇ ਘਰੇ ਪੈਦਾ ਹੋਏ ਸੀਗੇ ਉਹਨਾਂ ਦੇ ਇੱਦਾਂ ਰਿਵਾਜ਼ ਹੋਏ ਸੀਗੇ ਪਰ ਇੰਨੀ ਉਦੋਂ ਯਾਦਾਸ਼ ਨਹੀਂ ਸੀਗੀ ਅੱਛਾ ਤੇ ਹਾਂਜੀ ਹੈ ਤੇ ਅੱਜ ਹੋਰ ਕਿਹੜੇ ਬੱਚੇ ਦੇ ਪੈਦਾ ਹੋਣ ਵੇਲੇ ਰੀਤੀ ਰਿਵਾਜ਼ ਹੁੰਦੇ ਸੀ ਕੋਈ ਰਸਮ ਹੁੰਦੀ ਸੀ ਕੋਈ ਹੈ ਦਿਮਾਗ ਦੇ ਵਿੱਚ ਹਾਂਜੀ ਰਿਵਾਜ਼ ਇਹ ਵੀ ਹੁੰਦਾ ਸੀਗਾ ਵੀ ਉਹ ਜਿੱਦਾਂ ਨਾਨਕਿਆਂ ਨੂੰ ਲੱਡੂ ਭੇਜਣੇ ਤੇ ਫਿਰ ਉਹਨਾਂ ਨੇ ਆਉਣਾ ਹੁੰਦਾ ਹੁੰਦਾ ਕਾਰੋਬਾਰ ਕਰਨੇ ਉਹ ਵੀ ਚੱਲਦਾ ਹੁੰਦਾ ਸੀ ਤੇ ਇੱਕ ਤੜਾਗੀ ਬੰਨਦੇ ਹੁੰਦੇ ਸੀ ਬੱਚੇ ਦੇ ਉਹ ਕਿੰਨੀ ਕੁ ਉਮਰ ਦੇ ਬੰਨਦੇ ਸੀ ਹਾਂ ਤੜਾਗੀ ਉਹ ਫਿਰ ਖੁਸਰੇ ਘਰ ਆਉਂਦੇ ਸੀ ਖੁਸਰੇ ਬੰਨਦੇ ਸੀ ਰਿਵਾਜ ਹੁੰਦੇ ਸੀ ਖੁਸਰੇ ਬੰਨਦੇ ਸੀ ਸ਼ਾਇਦ ਨਾ ਤੜਾਗੀ ਆ ਕੇ ਹਾਂਜੀ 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 ਸਾਡੇ ਇੱਥੇ ਇੱਕ ਕਾਂਗਰਸ ਦੇ ਹੈਗੇ ਨੇ ਜਿਹੜੇ ਰਾਜਾ ਵੜਿੰਗ ਸਾਹਿਬ ਤੇ ਉਹਨਾਂ ਤੋਂ ਅਨਾਊਂਸ ਕੀਤਾ ਸੀ ਤੁਹਾਡੇ ਮੁੰਡੇ ਦਾ ਵਿਆਹ ਹੋਊਗਾ ਤੇ ਸਾਡੀ ਪਾਰਟੀ ਜਿਹੜੀ ਆ ਉਸ ਭੇਜਿਆ ਕਰੂ ਕੁਆਲਸਾ ਤੁਹਾਨੂੰ ਜਿੰਨੇ ਬਰਾਤੀ ਜਾਣੇ ਨੇ ਫਰੀ ਮੁੰਡਾ ਪੈਦਾ ਹੋਊਗਾ ਤੇ ਉਹਦੇ ਤੜਾਗੀ ਜਿਹੜੀ ਸੋਨੇ ਦੀ ਸਾਡੀ ਪਾਰਟੀ ਵੱਲੋਂ ਦਿੱਤੀ ਜਾਇਆ ਕਰੂ ਹਾਂਜੀ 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 ਤੇ ਤੜਾਗੀਆਂ ਦਾ ਅੱਜ ਕੱਲ੍ਹ ਮੇਰੇ ਖਿਆਲ ਬੱਚਿਆਂ ਨੂੰ ਨਹੀਂ ਬਿਲਕੁਲ ਪਤਾ ਹੋਣਾ ਕੀ ਹੈ ਹੁਣ ਕਿੱਥੇ ਪਤਾ ਪਹਿਲਾਂ ਤਾਂ ਇਸ ਕਰਕੇ ਵੀ ਉਹ ਕਾਲੇ ਧਾਕੇ ਨਹੀਂ ਬੰਨਦੇ ਨੇ ਨਜ਼ਰ ਨਾਲ ਲੱਗੀ ਤੇ ਜਾਂ ਗੁੱਟੇ ਵੀ ਖਾਲਾ ਧਾਗਾ ਬੰਨਣਾ ਖੜਾ ਬੱਚੇ ਨੂੰ ਨਜ਼ਰ ਨਾਲ ਲੱਗੇ ਹਾਂਜੀ ਗੁੱਟ ਤੇ ਤਾਂ ਸੀਗਾ ਜਿਹੜੀ ਤੜਾਗੀ ਤਾਂ ਆਮ ਤੌਰ 'ਤੇ ਚਲੋ ਨਿੱਕਰ ਨੁੱਕਰ ਥੱਲੇ ਆ ਜਾਂਦੀ ਮੇਰੇ ਖਿਆਲ ਤੜਾਗੀ ਉਦੋਂ ਕੋਈ ਹੁਣ ਤਾਂ ਹੁਣ ਬੱਚਾ ਜਦੋਂ ਜੰਮਦਾ ਉਦੋਂ ਹੀ ਭਾਰ ਕਰਦੇ ਤਾਂ ਉਦੋਂ ਹੀ ਉਹਦਾ ਕੱਦ ਮਿਲ ਲੈਂਦੇ ਕਿੰਨਾ ਵਾ ਅਤੇ ਉਦੋਂ ਸ਼ਾਇਦ ਮੇਰੇ ਖਿਆਲ ਬੱਚੇ ਦੀ ਗਰੋਥ ਜਿਹੜੀ ਆ ਉਹ ਦੇਖਣ ਵਾਸਤੇ ਤੜਾਗੀ ਬੰਨਦੇ ਹੋਣਗੇ ਵੀ ਜੇ ਤੜਾਗੀ ਬੰਨੀ ਆ ਤੜਾਗੀ ਟਾਈਟ ਹੋ ਗਈ ਇਹਦਾ ਮਤਲਬ ਬੱਚੇ ਦੀ ਗਰੋਥ ਹੋ ਰਹੀ ਹੈ ਹਾਂਜੀ ਹਾਂਜੀ ਇਹ ਨਹੀਂ ਲੌਜਿਕ ਤਾਂ ਹਰ ਚੀਜ਼ ਹੁੰਦਾ ਲੌਜਿਕ ਹੈਗਾ ਉਦੋਂ ਆਪਣੇ ਫਾਰਮੂਲੇ ਹੁੰਦੇ ਵੀ ਆਪਣੇ ਨੌਜਵਾਨ ਬੱਚਾ ਕਿੰਨਾ ਕੁ ਵੱਧਦਾ ਕੀ ਹੁੰਦਾ ਸਾਰਾ ਉਹ ਹਿਸਾਬ ਨਾਲ ਲਾਉਂਦੇ ਸੀਗੇ ਤੇ ਹੁਣ ਤਾਂ ਚਲੋ ਡਾਕਟਰ ਆ ਉਹ ਚਿਕ ਸਕੀਲ ਤੇ ਭਾਰ ਬਣਦੇ ਆ ਉਹਦੀ ਲੰਬਾਈ ਮਿਲਦੇ ਆ ਹਰ ਚੀਜ਼ ਮਿਲਦੇ ਆ ਉਹ ਚਾਰਟ ਦੇ ਹਿਸਾਬ ਨਾਲ ਉਹ ਨਿਸ਼ਾਨੀ ਜਿਹੀ ਲਾਉਂਦੇ ਆ ਕਿੰਨੀ ਇਹਦੀ ਗਰੋਥ ਹੋਈ ਅਤੇ ਇੱਕ ਜਿਹੜਾ ਹੈਗਾ ਇੱਕ ਇਹ ਵੀ ਸੀਗਾ ਜੀ ਮੇਰੇ ਖਿਆਲ ਦੇ ਵਿੱਚ ਵੀ ਮੁੰਡਾ ਹੁੰਦਾ ਅਤੇ ਉਹ ਅੰਬ ਦੇ ਪੱਤੇ ਬੰਨੇ ਜਾਂਦੇ ਸੀ ਅਤੇ ਕੁੜੀ ਹੁੰਦੀ ਅਤੇ ਨਿੰਮ ਦੇ ਇੱਦਾਂ ਦਾ ਵੀ ਸੀਗਾ ਕੋਈ ਹੈ ਦਿਮਾਗ 'ਚ ਆਈਡੀਆ ਹਾਂਜੀ ਹਾਂਜੀ ਇਹ ਵੀ ਹੁੰਦਾ ਸੀਗਾ ਹਾਂਜੀ ਜਿਹੜੇ ਉਹ ਆਪਣੇ ਅੰਬ ਦੇ ਪੱਤੇ ਬੰਨੇ ਜਾਂਦੇ ਜ਼ਿਆਦਾ ਲੜਕਾ ਹੋਵੇ ਜਾਂ ਵਿਆਹ ਲੜਕੇ ਦਾ ਹੋਵੇ ਉਹ ਵੀ ਅੰਬ ਦੇ ਪੱਤੇ ਜ਼ਿਆਦਾ ਬੰਨਦੇ ਸੀ ਕੇਲੇ ਵੀ ਰੱਖਦੇ ਸੀ ਕੇਲੇ ਵੀ ਵਿਆਹ ਮੇਰੇ ਖਿਆਲ ਵਿਆਹ 'ਚ ਰੱਖ ਦਿੰਦੇ ਬੂਹੇ ਬੜਾ ਵੱਖਰੀ ਤਰ੍ਹਾਂ ਦਾ ਨਜ਼ਾਰਾ ਹੁੰਦਾ ਸੀਗਾ ਜੀ ਉਦੋਂ ਜਿਹੜਾ ਹੁਣ ਮੈਂ ਜਿੱਦਾਂ ਹੁਣ ਗੱਲ ਸ਼ੁਰੂ ਕੀਤੀ ਤਾਂ ਵਿੱਚੋਂ ਵਿੱਚੋਂ ਸਾਰਾ ਕੁਛ ਯਾਦ ਆ ਰਿਹਾ ਪਰ ਮੈਂ ਇਹ ਬੱਚਿਆਂ ਦੀ ਗੁੜਤੀ ਬਾਰੇ ਇਸ ਕਰਕੇ ਤਾਂ ਸ਼ੁਰੂ ਕੀਤਾ ਮੈਂ ਪਹਿਲਾਂ ਵੀ ਨਿਊਯਾਰਕ ਸੀ ਉਦੋਂ ਇੱਕ ਵਾਰੀ ਇਹ ਪ੍ਰੋਗਰਾਮ ਕੀਤਾ ਸੀਗਾ ਅਤੇ ਬਹੁਤ ਸਾਰੇ ਦਰਸ਼ਕਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਸੀ ਵੀ ਗੁੜਤੀ ਕਿਉਂ ਜ਼ਰੂਰੀ ਮੰਨੀ ਜਾਂਦੀ ਸੀ ਉਦੋਂ ਜਦੋਂ ਆਮ ਕੋਈ ਖੰਡ ਪਾਠ ਹੁੰਦਾ ਜਾਂ ਭੋਗ ਖੁਸ਼ੀ ਦਾ ਖੁਸ਼ੀ ਦਾ ਮਾਹੌਲ ਹੁੰਦਾ ਸੀ ਤੇ ਅਸੀਂ ਉਹ ਜਾ ਕੇ ਕੇਲੇ ਪਲਟ ਕੇ ਤੇ ਉਹ ਪ੍ਰੇਮ ਮੋਹਰੇ ਦਰਵਾਜ਼ੇ ਦੇ ਮੋਹਰੇ ਲਵਾਉਣੇ ਇੱਕ ਝੰਡੀਆਂ ਦਾ ਹਾਲਾਂਕਿ ਝੰਡੀਆਂ ਦੀ ਕੋਈ ਸ਼ਾਮ ਨਹੀਂ ਹੁੰਦੀ ਸੀ ਝੰਡੀਆਂ ਉਹ ਬੜਾ ਰਿਵਾਜ਼ ਹੁੰਦਾ ਸੀਗਾ ਹਾਂਜੀ ਹਾਂਜੀ ਮਾੜਾ ਹੋਰ ਰੱਖੋ ਹਾਂਜੀ ਹਾਂਜੀ ਮਨਜੀਤ ਸਿੰਘ ਜੀ ਚਲੋ ਜੀ ਕਰਦੇ ਯਾਦ ਸਾਰੇ ਇੱਦਾਂ ਬਹੁਤ ਮਿਹਰਬਾਨੀ ਤੁਹਾਡੀ ਕਾਲ ਕਰਨ ਓਕੇ ਮਿਹਰਬਾਨੀ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਰਹੋ ਜੀ ਹਾਂਜੀ ਸਤਿ ਸ਼੍ਰੀ ਅਕਾਲ ਬਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸੁਰਿੰਦਰ ਜੀ ਸਵਾਗਤ ਹੈ ਜੀ ਅਤੇ ਅੱਜ ਕੀ ਵਿੱਚ ਗੁੜਤੀ ਦੇ ਬਾਰੇ ਥੋੜ੍ਹੀ ਜਾਣਕਾਰੀ ਜਿੰਨੀ ਕੁ ਵੀ ਦੇ ਸਕੀ ਮੇਰੇ ਖਿਆਲ 'ਚ ਤਾਂ ਜ਼ਰੂਰ ਚੰਗੀ ਗੱਲ ਹੈ
ਗੁੜਤੀ ਪਤਾ ਕੀ ਆ ਇਵੇਂ ਹੁੰਦੀ ਹੋਣੀ ਆ ਵੀ ਜਿਹੜੀ ਕਈ ਵਾਰੀ ਜੇ ਨਾਨਕੇ ਬੱਚੇ ਪਹਿਲਾਂ ਸਾਰੇ ਬੱਚੇ ਨਾਨਕੇ ਦੇ ਪੈਦਾ ਹੁੰਦੇ ਸੀ ਹਾਂ ਪਹਿਲਾ ਬੱਚਾ ਹਾਂਜੀ ਤੇ ਉਹ ਐਂ ਹੁੰਦਾ ਸੀ ਵੀ ਮਾਮਾ ਮਾਸੀ ਉਹਨਾਂ ਦਾ ਪਿਆਰ ਦਿਖਾਉਣ ਪਿੱਛੇ ਹੀ ਹੁੰਦਾ ਸੀ ਵੀ ਪਹਿਲਾਂ ਉਹ ਮੂੰਹ ਨੂੰ ਲਾਵੇ ਉਹਦੇ ਨਹੀਂ ਕੋਈ ਸਾਇੰਟਿਫਿਕ ਵੀ ਕਾਰਨ ਹੋਏਗਾ ਜਿਹੜਾ ਅਸੀਂ ਗੁੜ ਲਾਉਂਦੇ ਸੀ ਮੜਾ ਤਾਲੂ ਨੂੰ ਜਾਂ ਸ਼ਾਇਦ ਮੂੰਹ ਦੇ ਵਿੱਚ ਪਤਾ ਕੀ ਹੈ ਮਿੱਠਾ ਲਾਉਂਦੇ ਹੁੰਦੇ ਸੀ ਵੀ ਜਾਲਾ ਜੂਲਾ ਜਿਹਾ ਲੱਗਿਆ ਹੁੰਦਾ ਉਹਨੂੰ ਸਾਫ ਕਰਕੇ ਗੁੜ ਮਤਲਬ ਲਾ ਦਿਓ ਉੱਥੇ ਤੇ ਉਹ ਫਿਰ ਮਤਲਬ ਬੱਚਾ ਚੱਟੀ ਜਾਂਦਾ ਹੈ ਤੇ ਉਹਦਾ ਉਹ ਅੰਦਰੋਂ ਮੂੰਹ ਨਾਲੇ ਉਹ ਮੂੰਹ ਮਾਰਨ ਲੱਗ ਜਾਂਦਾ ਹੈ ਪਤਾ ਕੀ ਹੈ ਉਹਦੇ ਨਾਲ ਹਾਂਜੀ ਹਾਂਜੀ ਇੱਕ ਉਹ ਚੀਜ਼ ਸ਼ੁਰੂ ਹੋ ਜਾਂਦੀ ਹੈ ਮਤਲਬ ਜੀਭ ਦੇ ਨਾਲ ਉਹ ਪਿੱਚ ਪਿੱਚ ਚ ਕਰਨ ਲੱਗ ਜਾਂਦਾ ਹੈਗਾ ਹੈ ਨੀ ਤੇ ਉਹਦੀ ਐਕਸਰਸਾਈਜ਼ ਕਰ ਲਓ ਚਾਹੇ ਸਮਝ ਲਓ ਕਿ ਉਹ ਮਤਲਬ ਉਹਦੀ ਬੋਡੀ ਦੀ ਹਰਕਤ ਬਾਹਰ ਆ ਕੇ ਇਹ ਸ਼ੁਰੂ ਹੋ ਜਾਂਦੀ ਹੈ ਇਵੇਂ ਹੀ ਕੋਈ ਇਹ ਇਸ ਕਰਕੇ ਰੱਖਿਆ ਹੋਣਾ ਹੈਗਾ ਤੇ ਇੱਕ ਜਿਹੜਾ ਕਹਿੰਦੇ ਵੀ ਸੁਭਾਅ ਜਿਹੜਾ ਬੰਦਾ ਗੁੜਤੀ ਦਿੰਦਾ ਤੇ ਬੱਚੇ ਦਾ ਸੁਭਾਅ ਵੱਡੇ ਹੋ ਕੇ ਉਹੋ ਜਿਹਾ ਹੁੰਦਾ ਇਹੋ ਜਿਹਾ ਕੋਈ ਹੈਗਾ ਕੇਸ ਪਤਾ ਕੀ ਆ ਇਹ ਤਾਂ ਐਵੇਂ ਆਪਣੀਆਂ ਜਿਵੇਂ ਧਾਰਨਾ ਹੀ ਬਣਾਈਆਂ ਹੁੰਦੀਆਂ ਹੈਗੀਆਂ ਹੈ ਇਹ ਵੀ ਧਿਆਨ ਹੁੰਦਾ ਵੀ ਹੋਣਾ ਹੈਗਾ ਕਈ ਵਾਰੀ ਹੁੰਦਾ ਹੈ ਕਈ ਵਾਰੀ ਨਹੀਂ ਹੁੰਦਾ ਹੈਗਾ ਅੱਛਾ ਅੱਛਾ ਤੇ ਜਿਹੜਾ ਉਦੋਂ ਤੇ ਦਾਈਆਂ ਵੀ ਗੁੜਤੀ ਦੇ ਦਿੰਦੀਆਂ ਸੀਗੀਆਂ ਪਤਾ ਕੀ ਆ ਅੱਛਾ ਜੀ ਅੱਛਾ ਅੱਛਾ ਗੁੜਤੀ ਵੈਸੇ ਲਫ਼ਜ਼ ਕਿੰਨਾ ਸੋਹਣਾ ਤੇ ਇਹ ਜਿਹੜਾ ਕਿ ਬੰਨਦੇ ਸੀਗੇ ਇਹ ਆਪਣਾ ਅੰਬ ਜਾਂ ਨਿੰਮ ਉਹਦਾ ਨਹੀਂ ਅੰਬ ਸਾਡੇ ਇੱਧਰ ਪਤਾ ਕੀ ਆ ਹੁਣ ਬਠਿੰਡਾ ਫਰੀਦਕੋਟ ਜਿਵੇਂ ਲਾ ਲਗੇ ਹਾਂਜੀ ਉੱਧਰ ਕੀ ਆ ਸਰੀ ਤੇ ਨਿੰਮ ਬੰਨਦੇ ਆ ਸਰੀ ਸੱਚ ਅੱਛਾ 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 ਹਾਂਜੀ ਸਰੀ ਬੰਨਦੇ ਆ ਉਹਦੇ ਛੋਟੇ ਛੋਟੇ ਪੱਤੇ ਜੇ ਹੁੰਦੇ ਆ ਇੱਥੇ ਵੀ ਨਾ ਮੈਂ ਕਈ ਦਰਖਤ ਦੇਖੇ ਆ ਮੈਂ ਕਹਿੰਦੀ ਹੁੰਦੀ ਆ ਨਾ ਆ ਤਾਂ ਸਰੀ ਜਿਵੇਂ ਸਾਡੇ ਬੰਨਦੇ ਉਵੇਂ ਹੀ ਆ ਹਾਂਜੀ ਹਾਂਜੀ ਸਰੀ ਤੇ ਨਿੰਮ ਅੱਛਾ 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 ਤੇ ਅੰਬਾਂ ਦੇ ਬੂਟੇ ਸਾਡੇ ਮਤਲਬ ਅੰਬਾਂ ਦੇ ਪੱਤੇ ਬੰਨਦੇ ਆ ਦੀਵਾਲੀ ਵੇਲੇ ਉਹਨੂੰ ਲਿਆਉਂਦੇ ਆ ਧੋ ਕੇ ਮਤਲਬ ਉਹਦੇ ਉੱਤੇ ਤੇਲ ਲਾ ਕੇ ਤੇ ਉਹ ਦਰਵਾਜ਼ਿਆਂ ਦੇ ਮੂਹਰੇ ਬੰਨ ਦਿੰਦੇ ਹੈਗੇ ਆ ਜਿੰਨੇ ਦਰਵਾਜ਼ੇ ਹੁੰਦੇ ਆ ਵਾਹ ਜੀ ਵਾਹ ਵਾਹ ਜੀ ਵਾਹ ਇਹ ਵੀ ਦੇਖੋ ਜੀ ਵੱਖਰਾ ਇੱਕ ਮਾਹੌਲ ਹੁੰਦਾ ਸੀ ਜਿਹੜਾ ਅੱਜ ਕੱਲ੍ਹ ਤਾਂ ਸਾਨੂੰ ਦੇਖਣ ਸੁਣਨ ਨੂੰ ਬਹੁਤ ਘੱਟ ਮਿਲਦਾ ਹਾਂਜੀ ਦੀਵਾਲੀ ਵੇਲੇ ਹੁੰਦਾ ਸੀ ਭਾਂਡੇ ਸਾਰੇ ਧੋਵੋ ਉਹ ਲੱਕੜ ਦੇ ਦਰਵਾਜ਼ੇ ਹੁੰਦੇ ਸੀ ਉਹਨਾਂ ਨੂੰ ਧੋ ਕੇ ਤੇਲ ਲਾਓ ਤੇ ਫਿਰ ਪੱਤੇ ਟੰਗਣੇ ਮਤਲਬ ਬਹੁਤ ਘਰ ਦੇ ਵਿੱਚ ਹੀ ਬੀਜ ਹੀ ਇੰਨੇ ਰੀਤੀ ਰਿਵਾਜ਼ ਹੀ ਸਮਝ ਲਓ ਤੇ ਦੀਵੇ ਧੋਣੇ ਜਿਵੇਂ ਪਹਿਲਾਂ ਮੋਢੇ ਮਾਰੋ ਵਰਤੀਆਂ ਵੱਟੋ ਬਿਲਕੁਲ ਜੀ ਬਿਲਕੁਲ ਹਾਂਜੀ ਤੇ ਬਾਹਰ ਜਾਣ ਦਾ ਟਾਈਮ ਹੀ ਨਹੀਂ ਸੀ ਹੁੰਦਾ ਹੁਣ ਅੱਜ ਕੱਲ ਤਾਂ ਅਗਲਾ ਕਹਿੰਦਾ ਵੀ ਦੀਵਾਲੀ ਆ ਦੁਸਹਿਰਾ ਬਾਹਰ ਜਾਓ ਹੈ ਬਿਲਕੁਲ ਤੇ ਉਦੋਂ ਤੇ ਘਰੇ ਹੀ ਇੰਨੇ ਕੰਮ ਹੁੰਦੇ ਸੀ ਕਿ ਬਾਹਰ ਨਿਕਲਣ ਦਾ ਕੋਈ ਟਾਈਮ ਨਹੀਂ ਸੀ ਹੁੰਦਾ ਨਾ ਹੀ ਲੇਡੀ ਨਿਕਲਦੀਆਂ ਸੀ ਪਤਾ ਕੀ ਇੱਕ ਅੱਧਾ ਜਾਣਾ ਜਾ ਕੇ ਮਠਿਆਈ ਲਿਆਉਂਦਾ ਸੀਗਾ ਤੇ ਜਿਹੜੇ ਹੁਣ ਇਹ ਰੀਤੀ ਰਿਵਾਜ ਬਣੇ ਆ ਨਾ ਇਹ ਜਿੰਨੀਆਂ ਸਾਡੀਆਂ ਮਤਲਬ ਜਿੰਨੇ ਤਰ੍ਹਾਂ ਦੇ ਲੋਕ ਹੁੰਦੇ ਆ ਜਿਵੇਂ ਹੁਣ ਇਹ ਪੰਡਿਤ ਹੁੰਦੇ ਆ ਨਾਈ ਹੁੰਦੇ ਆ ਹੈ ਹੋਰ ਹੁੰਦੇ ਆ ਕਿ ਸਾਰਿਆਂ ਨੂੰ ਵਿਆਹ ਦੇ ਵਿੱਚ ਨਾ ਇੱਕ ਸਾਰੇ ਤਰ੍ਹਾਂ ਦੇ ਲੋਕਾਂ ਦੀ ਉਹਦੇ ਵਿੱਚ ਡਿਊਟੀ ਕੋਈ ਨਾ ਕੋਈ ਲਾਈ ਹੁੰਦੀ ਹੈ ਜਿਵੇਂ ਉਹਨੂੰ ਕੋਈ ਨਾ ਕੋਈ ਇੱਕ ਪਾਰਟ ਦਿੱਤਾ ਜਾਂਦਾ ਹੈ ਜਿਹੜਾ ਕਿ ਉਹਨਾਂ ਦੀ ਵੀ ਆਉਂਦੇ ਆ ਖੁਸ਼ੀ ਦੇ ਨਾਲ ਤੇ ਉਹਨਾਂ ਨੂੰ ਕੱਪੜੇ ਮਠਿਆਈ ਪੈਸੇ ਤੇ ਸਾਰਿਆਂ ਨੂੰ ਮਤਲਬ ਖੁਸ਼ ਕਰਨ ਦਾ ਤਰੀਕਾ ਹੁੰਦਾ ਹੈ ਕਿ ਵਿਆਹ ਦੇ ਹਿਸਾਬ ਦੇ ਨਾਲ ਜਾਂ ਬੱਚਾ ਹੁੰਦਾ ਹੈ ਕਿ ਸਾਰਿਆਂ ਨੂੰ ਟਾਈਮ ਦਿੱਤਾ ਜਾਵੇ ਉਹਦੇ ਵਿੱਚ ਸਾਰਿਆਂ ਦਾ ਪਿਆਰ ਤੇ ਸਾਰਿਆਂ ਦਾ ਮਤਲਬ ਸਹਿਯੋਗ ਇਹੀ ਮਤਲਬ ਦਰਸਾਉਂਦਾ ਹੈ ਕਿ ਸਾਡੇ ਕੋਈ ਵੀ ਕੰਮ ਹੋਵੇ ਇੱਕ ਬੰਦਾ ਨਹੀਂ ਕਰ ਸਕਦਾ ਸਾਰਿਆਂ ਦਾ ਹੀ ਉਹਦੇ ਵਿੱਚ ਹੁੰਦਾ ਹੈ ਜੀ ਮਿਹਰਬਾਨੀ ਬਹੁਤ ਮਿਹਰਬਾਨੀ ਤੁਹਾਡੀ ਜੀ ਕਾਲ ਕਰਨ ਵਾਸਤੇ ਤੁਹਾਡਾ ਬਹੁਤ ਧੰਨਵਾਦ ਤੇ ਨਾਲ ਦੀ ਨਾਲ ਬ੍ਰੇਕ ਦਾ ਸਮਾਂ ਜਿਹੜਾ ਉਹ ਹੋਇਆ ਹੋਇਆ ਤੇ ਬ੍ਰੇਕ ਜਿਹੜੀ ਹੈਗੀ ਹੈ ਬ੍ਰੇਕ ਤੋਂ ਬਾਅਦ ਫਿਰ ਇਹ ਤੇ ਕਾਲਾਂ ਦਾ ਸਿਲਸਿਲਾ ਜਾਰੀ ਰੱਖਾਂਗੇ ਸੋ ਇਹ ਪੁਰਾਣੀਆਂ ਗੱਲਾਂ ਯਾਦ ਕਰਕੇ ਬੜਾ ਵਧੀਆ ਲੱਗਦਾ ਵੈਸੇ ਇਹ ਗੱਲ ਤਾਂ ਹੈਗੀ ਇੱਕ ਪੱਕੀ ਕਿ ਪੰਜਾਬ ਦੇ ਹਰ ਇਲਾਕੇ ਦਾ ਰੀਤੀ ਰਿਵਾਜ਼ ਈਵਨ ਬੋਲੀ ਹਰ 30 ਕਿਲੋਮੀਟਰ ਬਾਅਦ ਬੋਲੀ ਬਦਲ ਜਾਂਦੀ ਹੈ ਰੀਤੀ ਰਿਵਾਜ਼ ਤਾਂ ਬਦਲਣੇ ਕੁਦਰਤੀ ਗੱਲ ਹੈ ਸੋ ਇਹ ਯਾਦ ਕਰਕੇ ਥੋੜ੍ਹਾ ਜਿਹਾ ਵਧੀਆ ਲੱਗਦਾ ਤੁਹਾਨੂੰ ਵੀ ਚੰਗਾ ਲੱਗਦਾ ਹੋਏਗਾ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ ਫਿਲਹਾਲ ਬ੍ਰੇਕ ਲਈ ਦੇਖਦੇ ਰਹੋ ਜਸ ਪੰਜਾਬੀ ਹਾਜ਼ਰ ਹੈ ਜੀ ਬ੍ਰੇਕ ਤੋਂ ਬਾਅਦ ਅਤੇ ਵੈਸੇ ਗੱਲ ਕਰਦੇ ਸੀ ਵੀ ਇਹ ਜਦੋਂ ਬੱਚਾ ਕੋਈ ਸ਼ਰਾਰਤ ਸ਼ਰੂਤ ਕਰਦਾ ਤਾਂ ਉਦੋਂ ਫਿਰ ਕਈ ਵਾਰੀ ਮਾਵਾਂ ਕਹਿੰਦੀਆਂ ਤੂੰ ਤਾਂ ਫਲਾਣੇ ਨੇ ਗੁੜਤੀ ਦਿੱਤੀ ਸੀ ਇੱਦਾਂ ਤਾਂ ਤੂੰ ਕਰੇਗਾ ਹੀ ਅਕਸਰ ਇਹ ਹੁੰਦਾ ਤਾਂ ਊਂ ਦੇਖੀਏ ਬੱਚੇ ਦਾ ਜਦੋਂ ਬੱਚਾ ਛੋਟਾ ਜਿਹਾ ਹੁੰਦਾ ਕੋਈ ਚੰਗਾ ਕੰਮ ਕਰਦਾ ਅਤੇ ਹਰੇਕ ਹੀ ਕਹਿੰਦਾ ਇਹ ਮੇਰੇ 'ਤੇ ਗਿਆ ਭੂਆ ਕਹਿੰਦੀ ਮੇਰੇ 'ਤੇ ਗਿਆ ਮਾਸੀ ਕਹਿੰਦੀ ਮੇਰੇ 'ਤੇ ਗਿਆ ਚਾਚਾ ਕਹਿੰਦਾ ਮੇਰੇ 'ਤੇ ਗਿਆ ਹਰੇਕ ਹੀ ਕਹਿੰਦਾ
ਫਿਰ ਜਦੋਂ ਬੱਚਾ ਵੱਡਾ ਹੋ ਕੇ ਸ਼ਰਾਰਤਾਂ ਕਰਦਾ, ਬਾਲਾ ਉਲਾਂਭੇ ਆਉਣੇ ਸ਼ੁਰੂ ਹੁੰਦੇ, ਤਾਂ ਫਿਰ ਇਹੀ ਕਹਿੰਦੇ ਵੀ ਇਹ ਪਤਾ ਨਹੀਂ ਕੀਤੇ ਗਿਆ। ਚਲੋ ਖੈਰ, ਆਪਾਂ ਕਾਰਾਂ ਸਿਲਸਿਲਾ ਅੱਗੇ ਵਧਾਉਂਦੇ ਹਾਂ। ਕੀ ਵਿਚਾਰ ਨੇ ਤੁਹਾਡੇ ਜੀ, ਇਹ ਪੁਰਾਣੇ ਜਿਹੜੇ ਸੁਣਦੇ ਸੀ ਸਾਡੇ? ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਹਾਂਜੀ ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ, ਗੁੜਤੀ ਦੀ ਗੱਲ ਕਰਦੀ ਸੀਗੀ ਤੇ ਜਿਹੜੀ ਗੁੜਤੀ ਹੈ ਐਕਚੁਅਲੀ ਇਹ ਗੁੜ ਦੀ ਹੀ ਦਿੱਤੀ ਜਾਂਦੀ ਸੀ। ਪਿੱਛੇ ਜੇ ਲੋਕ ਸ਼ਹਿਦ ਵੀ ਲੱਗ ਗਏ ਸੀ ਦੇਣ, ਪਰ ਗੁੜ ਦਾ ਕੋਈ ਖਾਸ ਸੰਬੰਧ ਹੈ ਵੀ ਘਰਾਂ ਚ ਗੁੜ ਹੁੰਦਾ ਸੀਗਾ, ਉਦੋਂ ਬਣਦਾ ਸੀ ਤੇ ਗੁੜ ਹੀ ਚਟਾਉਂਦੇ ਸਨ। ਤੇ ਮਤਲਬ ਗੁੜ ਦਾ ਤਾਂ ਏਡਾ, ਇਵਨ ਮੱਝ ਗਾਂ ਦਾ ਵੀ ਕੋਈ ਬੱਚਾ ਕੱਟਾ ਹੁੰਦਾ ਨਾ, ਉਹਨੂੰ ਵੀ ਗੁੜ ਚਟਾਉਂਦੇ। ਅੱਛਾ ਅੱਛਾ। ਤੇ ਮਤਲਬ ਮੁੰਡਿਆਂ ਨੂੰ ਤਾਂ ਚਲੋ ਗੁੜਤੀ ਦੇਣੀ ਆ, ਕੁੜੀਆਂ ਇਹ ਮਤਲਬ ਇਟਸ ਅ ਸੈਡ ਪਾਰਟ ਆਫ ਆਰ ਹਿਸਟਰੀ ਵੀ ਜਦੋਂ ਕੁੜੀ ਹੁੰਦੀ ਸੀਗੀ ਉਹਨੂੰ ਜਦੋਂ ਦੱਬ ਦਿੰਦੇ ਸੀਗੇ ਤਾਂ ਉਹਨੂੰ ਵੀ ਉਹ ਘੜੇ ਚ ਪਾ ਕੇ ਕਹਿੰਦੇ ਮੂੰਹ ਦੇ ਰੋੜੀ ਰੱਖ ਦੇਣੀ, ਉਹਦੇ ਮੂੰਹ ਨੂੰ ਲਾ ਦੇਣੀ ਗੁੜ ਦੀ ਤੇ ਢੱਕ ਉੱਤੇ ਢੱਕਣ ਦੇ ਕੇ ਜਦੋਂ ਉਹਨੂੰ ਦੱਬਣਾ ਤੇ ਕਹਿ ਦੇਣਾ ਬਈ ਗੁੜ ਖਾਈ ਪੂਣੀ ਕੱਤੀ ਆਪ ਨਾ ਆਈ ਵੀਰਾ ਕੱਤੀ। ਅੱਛਾ, ਹਾਂ ਇਹ ਬਹੁਤ ਪਹਿਲਾਂ ਦੀਆਂ ਗੱਲਾਂ ਹੋ ਸਕਦੀਆਂ। ਹਾਂਜੀ ਮਹਾਰਾਜਾ, ਜਦੋਂ ਮਤਲਬ ਇਹ ਜੋ ਹਿਸਟਰੀ ਚ ਪੜ੍ਹਦੇ ਆ ਵੀ ਉਦੋਂ ਵੀ ਉਹਨੂੰ ਮਾਰਦੀ ਨੂੰ ਵੀ ਉਹ ਗੁੜ ਜ਼ਰੂਰ ਪਾਉਂਦੇ ਸੀਗੇ ਵੀ ਮੂੰਹ ਚ ਗੁੜ ਹੈ, ਗੁੜ ਸਖਤ ਕਰਦੀ ਰਹੇਗੀ, ਇਹ ਤਾਂ ਹੋਈ ਗੁੜ ਦੀ ਗੱਲ। ਹਾਂਜੀ, ਹੁਣ ਹੈਗਾ ਵੀ ਰੀਤੀ ਰਿਵਾਜਾਂ ਦੀ ਵੀ ਜਿਹੜੇ ਰੀਤੀ ਰਿਵਾਜ ਹੈ ਇਹ ਜ਼ਿਆਦਾ ਜਿਹੜੇ ਤੁਸੀਂ ਜਿਵੇਂ ਕਿਹਾ ਨਾ ਲੋੜ ਨਾਲ ਲੋਕਾਂ ਨੇ ਆਪਣੀ ਲੋੜ ਨਾਲ ਬਣਾਏ ਨੇ, ਪਰ ਜਿਹੜੇ ਸਾਰੇ ਰੀਤੀ ਰਿਵਾਜਾਂ ਦੀ ਜਿਹੜੀ ਜੜ ਹੈ ਉਹ ਜ਼ਿਆਦਾ ਪੰਡਿਤਾਂ ਨੇ ਬਣਾਏ ਸੀ ਆਪਣੇ। ਹਾਂਜੀ, ਜਿਹੜੇ ਹੁਣ ਕੰਨਿਆ ਦਾਨ ਹੈ, ਹੈ ਨਾ, ਮਤਲਬ ਹੁਣ ਕੰਨਿਆ ਨੂੰ ਦਾਨ ਕਰਨਾ ਇਹ ਵੀ ਇਹਦੇ ਅਧੀਨ ਬੜੀ ਲੁੱਟ ਸੀਗੀ। ਜਿਹੜੀ ਉਹ ਬੇਦੀ ਬਣਾਉਂਦੇ ਸੀਗੇ ਉਹ ਬਜਾਏ ਡੰਡੇ ਕੱਢਣੇ ਆ, ਜਿਹੜੀ ਕੈਨਪੀ ਜੀ ਹੋਣੀ ਸੀ ਉਹਦੇ ਡੰਡੇ ਉਹ ਮੱਟ ਖੜੇ ਰੱਖ ਦਿੰਦੇ ਸੀ, ਇੱਕ ਮੱਟ ਵਿੱਚ ਕਹਿਣਾ ਕਣਕ ਪਾਓ ਤਾਂ ਥੋੜਾ ਕੰਨਿਆ ਦਾਨ ਲੱਗ, ਇੱਕ ਵਿੱਚ ਗੁੜ ਪਾਓ, ਇੱਕ ਚ ਘਿਓ ਪਾਓ, ਇੱਕ ਚ ਚੌਲ ਪਾਓ, ਉਹਦੇ ਚ ਡੰਡੇ ਖੜੇ ਕਰੋ ਜਿਹੜਾ। ਉਹੀ ਉਹੀ ਗੱਲ ਕਰਦੇ ਸੀ ਨਾ ਜੀ ਉਹੀ। ਚਲੋ ਮੈਂ ਕਿਸੇ ਦਾ ਨਾਮ ਨਹੀਂ ਲਿਆ, ਪਰ ਬਾਹਲੇ ਜਿਹੜੇ ਰੀਤੀ ਰਿਵਾਜ ਤਾਂ ਆਪੋ ਆਪਣੇ ਫਾਇਦੇ ਵਾਸਤੇ ਹੀ ਬਣਾਏ ਗਏ ਸੀ। ਤੇ ਗੁੜ ਦੀ ਗੱਲ ਤੁਸੀਂ ਭੈਣ ਜੀ ਕੀਤੀ ਹੈ, ਗੁੜ ਦੀ ਗੱਲ ਮੇਰੇ ਖਿਆਲ ਜਦੋਂ ਅਸੀਂ ਹੁਣ ਪਿੰਡਾਂ 'ਚ ਕਣਕ ਕੁਣਕ ਵੱਢਦੇ ਹਾਂ ਤੇ ਉਹ ਗੁੜ ਖਾਂਦੇ ਆ ਕੇ ਵੀ ਜਿਹੜਾ ਮਿੱਟੀ ਘੱਟਾ ਹੁੰਦਾ ਉਹ ਗੁੜ ਨਾਲ ਮਤਲਬ ਉਹ ਅੰਦਰ ਚਲ ਜਾਂਦਾ, ਉਹ ਮਤਲਬ ਸਾਫ਼ ਹੋ ਜਾਂਦਾ ਗਲਾ। ਮਤਲਬ ਗੁੜ ਦਾ ਇੱਕ ਬਹੁਤ ਵੱਡਾ ਰੋਲ ਹੈ ਆਪਣੇ ਉਹਦੇ ਵਿੱਚ। ਹਾਂਜੀ ਬਿਲਕੁਲ, ਹੋਰਾਂ ਦੀਆਂ ਗੱਲਾਂ ਬਸ। ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਤੁਹਾਡੀ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ ਜੀ ਤੁਸੀਂ। ਜੀ ਸਤਿ ਸ਼੍ਰੀ ਅਕਾਲ ਜੀ, ਟੀਵੀ ਦੀ ਆਵਾਜ਼ ਘੱਟ ਕਰਕੇ ਕਰੋ ਜੀ ਗੱਲ, ਕੌਣ ਬੋਲਦੇ, ਕੀ ਕਹਿਣਾ ਚਾਹੁੰਦੇ ਜੀ? ਜ਼ਿਕਰ ਪਹਿਲਾਂ ਕੀਤਾ ਮਹਾਰਾਜਾ ਰਣਜੀਤ ਸਿੰਘ ਦੇ, ਮਾਤਾ ਜੀ ਵੀ ਏਦਾਂ ਉਦੋਂ ਸੀਗੇ। ਚਲੋ ਆਪਾਂ ਸੁਣਿਆ ਹੀ ਆ ਜੀ, ਉਹਦਾ ਕੋਈ ਡਿਸਟ੍ਰਿਕਟ ਰੂਪ ਨਹੀਂ ਜੀ। ਬਿਲਕੁਲ ਸੁਣਿਆ ਦੇ ਗੱਲਾਂ ਕਰਦੇ ਜੀ, ਠੀਕ ਹੈ ਜੀ। ਸੁਣਿਆ ਦੇ ਗੱਲਾਂ ਤੇ ਕਦੇ ਵੀ ਇਤਵਾਰ ਨਹੀਂ ਕਰਨਾ ਚਾਹੀਦਾ ਜੀ ਜੀ। ਚਲੋ ਆਪਾਂ ਨੂੰ ਡਿਸਟ੍ਰਿਕਟ ਰੂਪ ਨਹੀਂ ਦਿੰਦਾ। ਬਿਲਕੁਲ, ਚਲੋ ਭੂਆ ਬੱਚੇ ਦੀ ਭੂਆ ਗੁੜਤੀ ਦਊਗੀ, ਬੱਚੇ ਦੀ ਭੂਆ ਨਾ ਰੱਖੂਗੀ, ਅੱਜ ਕੱਲ ਸਮਾਂ ਉਹ ਨਹੀਂ ਰਿਹਾ ਸਰਦਾਰ ਸਾਹਿਬ, ਅਸੀਂ ਤਾਂ ਹੀ ਯਾਦ ਕਰ ਰਹੇ ਉਸ ਸਮਾਂ ਕਿ ਉਸ ਸਮੇਂ ਨੂੰ ਵੈਸੇ ਯਾਦ ਕਰੀਏ। ਤੁਹਾਡਾ ਬਹੁਤ ਧੰਨਵਾਦ ਜੀ। ਹੈਲੋ, ਅਗਲੀ ਗੱਲ ਲੈਣੇ। ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ ਬਾਜਵਾ ਸਾਹਿਬ। ਬੜਾ ਮੈਡੀਕਲ ਪੁਆਇੰਟ ਹੈ ਜੀ। ਹੁਣ ਦੇਖੋ ਤੁਸੀਂ ਵੀ ਸੁਣਿਆ, ਮੈਂ ਵੀ ਜਾਣਦਾ, ਜਿਹੜੇ ਆਪਣੇ ਦੱਸਣ ਵਾਲਿਆਂ ਨੇ ਵੀ ਦੱਸਿਆ, ਸਾਰੀਆਂ ਮਿੱਠੀਆਂ ਚੀਜ਼ਾਂ ਹੀ ਹੈ। ਹਾਂਜੀ,
ਔਰ ਮੋਸਟਲੀ ਗੁੜ ਹੈ ਤੇ ਆਪਣਾ ਸ਼ਹਿਦ ਸ਼ਹਿਦ ਹਾਂਜੀ ਕਿਉਂਕਿ ਜਿਹੜੇ ਛੋਟੇ ਬੱਚੇ ਹੁੰਦੇ ਨਾ ਜੀ ਜੀ ਉਹਨਾਂ ਦਾ ਜਿਹੜਾ ਬਲੱਡ ਸ਼ੂਗਰ ਹੈ ਉਹ ਬਹੁਤ ਲੋ ਹੋ ਜਾਂਦਾ ਛੇਤੀ ਅੱਛਾ ਜੀ ਪੈਦਾ ਹੋਣ ਤੋਂ ਬਾਅਦ ਹੁੰਦਾ ਮਤਲਬ ਜੇ ਥੋੜਾ ਦੋ ਢਾਈ ਘੰਟੇ ਕੋਈ ਲੱਭਣ ਨੂੰ ਲੱਗ ਜੇ ਕੁਛ ਨੀ ਇਸ ਕਰਕੇ ਉਹਨਾਂ ਨੂੰ ਕੁਛ ਖਾਣਾ ਪਿਉਣਾ ਹੁੰਦਾ ਨਹੀਂ ਤਾਂ ਜੇ ਬਲੱਡ ਸ਼ੂਗਰ ਲੋ ਹੋ ਜੇ ਤੇ ਉਹਦੇ ਨਾਲ ਬ੍ਰੇਨ ਡੈਮੇਜ ਹੋਰ ਕਈ ਚੀਜ਼ਾਂ ਆਉਂਦੀਆਂ ਹੋ ਜਾਂਦੀਆਂ ਸੋ ਇਸ ਕਰਕੇ ਉਹ ਜਿਹੜਾ ਮਿੱਠਾ ਦਿੰਦੇ ਆ ਬਾਕੀ ਇਹ ਦੂਜੀ ਇਹ ਬਹੁਤ ਕਹਾਵਤ ਹੈ ਬਈ ਜਿਹਦੇ ਕੋਲੋਂ ਦਵਾਓ ਉਹ ਉਹਦੇ ਵਰਗਾ ਹੀ ਬੱਚਾ ਹਾਂਜੀ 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 ਮੈਂ ਤੁਹਾਨੂੰ ਆਪਣੀ ਗੱਲ ਸੁਣਾਉਣਾ ਜੀ ਮੇਰੇ ਪਾਕਿਸਤਾਨ ਚ ਜਿਹਨੇ ਮੈਨੂੰ ਗੁੜਤੀ ਦਿੱਤੀ ਉਹ ਲੇਡੀ ਸੀਗੀ ਅੱਛਾ ਜੀ ਉਹ ਆਪਣੇ ਦੂਜੀ ਬਰਾਦਰੀ ਸੀਗੀ ਬ੍ਰਾਹਮਣ ਬਰਾਦਰੀ ਤੋਂ ਤੇ ਉਹ ਪਿੰਡ ਦੀ ਪੰਚ ਸੀ ਉਦੋਂ ਅੱਛਾ ਜੀ ਤੇ ਮੈਨੂੰ ਅੱਜ ਤੱਕ ਵੀ ਸਾਰੇ ਕਹਿੰਦੇ ਵੀ ਤੇਰੇ ਚ ਜਿਹੜੀ ਛੋਟੀ ਜਿਹੀ ਲੀਡਰੀ ਆ ਗਈ ਆ ਨਾਮੋ ਬਾਹਮਣੀ ਵਾਲੀ ਗੱਲ ਤੇਰੇ ਚ ਆ ਗਈ ਵੀ ਤੂੰ ਸਾਰੇ ਪਿੰਡ ਚ ਫਿਰਨਾ ਲੋਕਾਂ ਦੇ ਪੈਸ ਤੋਂ ਇਹ ਹੈ ਤਾਂ ਸਹੀ ਜੀ ਕੁਝ ਹੁਣ ਚੱਲਦੀ ਆ ਇੱਥੇ ਆਪਣੇ ਅਮਰੀਕਾ ਚ ਵੀ ਲੋਕ ਫਾਲੋ ਕਰਦੇ ਆ ਜਿਹਨਾਂ ਚ ਘਰ ਚ ਕੋਈ ਸਿਆਣਾ ਹੁੰਦਾ ਉਹ ਕਰਦੇ ਬਹੁਤ ਮਿਹਰਬਾਨੀ ਬਾਦਲ ਸਾਹਿਬ ਤੁਹਾਡਾ ਧੰਨਵਾਦ ਬਹੁਤ ਕਾਲ ਕਰਨ ਲਈ ਹੈਲੋ ਹਾਈ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਣੇ ਰਹੋ ਸਰਦਾਰ ਗੁਰਮੇਲ ਸਿੰਘ ਜੀ ਧੀਰ ਸਾਹਿਬ ਹਾਂਜੀ ਸਰਦਾਰ ਜਗਤਾਰ ਸਿੰਘ ਜੀ ਸਤਿ ਸ਼੍ਰੀ ਅਕਾਲ ਤੇ ਸਾਰੇ ਭੈਣਾਂ ਭਰਾਵਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਵਾਗਤ ਜੀ ਬਹੁਤ ਬਹੁਤ ਹਾਂਜੀ ਕੀ ਕਰਨਾ ਚਾਹੁੰਦੇ ਗੁਰਤੀ ਦੇ ਜਾਣ ਤੋਂ ਪਹਿਲਾਂ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਜੀ ਤੇ ਵਿਆਹ ਤੋਂ ਪਹਿਲਾਂ ਜਿਹੜੀਆਂ ਭਰਜਾਈਆਂ ਹੁੰਦੀਆਂ ਸੀ ਮੁੰਡੇ ਦੇ ਸੁਰਮਾ ਪਾਉਂਦੀਆਂ ਸੀ ਹਾਂਜੀ ਤੇ ਉਹਦੇ ਬਦਲੇ ਵਿੱਚ ਆਏ ਤੁਸੀਂ ਪੈਸੇ ਦੇ ਦਿਵੋ ਜਾਂ ਸੂਟ ਦੇ ਦਿਵੋ ਵਾਲੀਆਂ ਵੂਲੀਆਂ ਵੀ ਹੁੰਦੀਆਂ ਸੀਗੀਆਂ ਪਹਿਲਾਂ ਭੈਣਾਂ ਸੇਰਾ ਸੂਰਾ ਬੰਨ੍ਹਦੀਆਂ ਸੀ ਤੇ ਫੇਰ ਸੁਰਮਾ ਪਾਉਂਦੇ ਸੀ ਹਾਂਜੀ ਸਹੀ ਗੱਲ ਹੈ ਪਹਿਲਾਂ ਸੇਰਾ ਬੰਨਿਆ ਜਾਂਦਾ ਸੀ ਭੈਣਾਂ ਤੋਂ ਤੇ ਮੈਂ ਤੋਂ ਕੈਨੇਡਾ ਤੋਂ ਜਾ ਕੇ ਵਿਆਹ ਕਰਵਾਇਆ ਸੀ ਅੱਛਾ ਜੀ ਤੇ ਨੌ ਦਸ ਸਾਲ ਇੱਥੇ ਰਿਹਾ ਪੈਸੇ ਪੂਸੇ ਬਣਾਏ ਆਪਣੀ ਛੋਟੀ ਭੈਣ ਦਾ ਵਿਆਹ ਵੀ ਕੀਤਾ ਤੇ ਮੈਨੂੰ ਜਾ ਕੇ ਉੱਥੇ ਇਹ ਰਿਵਾਜ਼ ਬੜੇ ਵਧੀਆ ਲੱਗਦੇ ਸੀ ਇੱਧਰਲੀ ਕਲਚਰ ਦੇ ਵਿੱਚੋਂ ਜਾ ਕੇ ਫਿਰ ਕਿਉਂਕਿ ਮੇਰੇ ਫਾਦਰ ਤਾਂ ਹੈ ਨੀ ਸੀ ਤੇ ਮੇਰੀ ਭੈਣ ਨੇ ਪਾਣੀ ਵਾਰ ਕੇ ਦਿੱਤਾ ਸੀ ਕਿਉਂਕਿ ਵਿਧਵਾ ਮਾਂ ਉਹ ਨੀ ਪੀ ਸਕਦੀ ਸੀ ਅੱਛਾ ਇਹ ਵੀ ਹੈਗਾ ਜੀ ਹਾਂਜੀ ਅੱਛਾ ਕਿਉਂਕਿ ਇਹ ਫਿਰ ਮਾੜਾ ਸ਼ਗਨ ਮੰਨਿਆ ਜਾਂਦਾ ਜੇ ਵਿਧਵਾ ਮਾਂ ਪਾਣੀ ਵਾਰ ਕੇ ਪੀਵੇ ਮੈਂ ਪਹਿਲੀ ਵਾਰ ਸੁਣਿਆ ਸੀ ਤੁਸੀਂ ਵਿਆਹ ਕੇ ਬਹੂ ਨੂੰ ਲਿਆਉਂਦੇ ਹੋ ਘਰ ਇਹ ਠੀਕ ਨੀ ਮੰਨਿਆ ਜਾਂਦਾ ਸੀ ਤੇ ਮੇਰੀ ਭੈਣ ਨੇ ਜਿਹੜੀ ਵਿਆਹੀ ਹੋਈ ਸੀ ਉਹਨੇ ਪਾਣੀ ਵਾਰ ਕੇ ਪੀਤਾ ਸੀ ਜੀ ਉਸ ਤੋਂ ਬਾਅਦ ਸਭ ਮੇਰੇ ਟਾਈਮ ਦੇ ਰਿਵਾਜ਼ ਘੱਟ ਗਿਆ ਸੀ ਫਿਰ ਪਿੰਡ ਦੀਆਂ ਗਲੀਆਂ ਗਲੀ ਦੀਆਂ ਔਰਤਾਂ ਨੇ ਆਉਣਾ ਉਹਨਾਂ ਨੇ ਨਾਲੇ ਕੁੰਡ ਚੁਕਾਈ ਦੇਖਣੀ ਤੇ ਨਾਲੇ ਪੈਸੇ ਵੀ ਦੇ ਕੇ ਜਾਣੇ ਪੱਲੇ ਚ ਪਾ ਕੇ ਜਾਣੇ ਤੇ ਨਾਲੇ ਸੱਸ ਨੂੰ ਕੁੜੀ ਦੀ ਜਿਹੜੀ ਹੁੰਦੀ ਸੀ ਵਿਆਹੀ ਵਿਆਹੀ ਉਹਦੀ ਸੱਸ ਨੂੰ ਵਧਾਈਆਂ ਵੀ ਦੇ ਕੇ ਜਾਣੀਆਂ ਅੱਛਾ ਹੁਣ ਤੁਸੀਂ ਗੁੜਤੀ ਦੀ ਗੱਲ ਕਰਦੇ ਹੋ ਗੁੜਤੀ ਸਾਡੇ ਘਰਾਂ ਦੇ ਵਿੱਚ ਮੇਰੀ ਤਾਈ ਹੁੰਦੀ ਸੀ ਉਹਨੇ ਮੈਨੂੰ ਗੁੜਤੀ ਦਿੱਤੀ ਸੀ ਅੱਛਾ ਜੀ ਇਹ ਮੈਂ ਆਪਣੀ ਮਾਂ ਤੋਂ ਕਈ ਵਾਰੀ ਪੁੱਛਿਆ ਕਹਿੰਦੀ ਵੀ ਉਹ ਉਹਦੇ ਤੇ ਤੇਰਾ ਸੁਭਾਅ ਤਾਂ ਗਿਆ ਪਰ ਇਹਨਾਂ ਨੇ ਗਿਆ ਹੈਗਾ ਉਹਦੇ ਤੇ ਸੁਭਾਅ ਕਿਉਂਕਿ ਉਹ ਬੜੀ ਤੇਜ਼ ਤਰਾਰ ਸੀ ਕੰਮ ਕਰਨ ਦੇ ਵਿੱਚ ਬੜੀ ਤੁਸੀਂ ਵੀ ਤੇਜ਼ ਤਰਾਰ ਹੋ ਇਹਦਾ ਮਤਲਬ ਤੁਸੀਂ ਵੀ ਤੇਜ਼ ਤਰਾਰ ਹੋ ਤੁਸੀਂ ਵੀ ਤੇਜ਼ ਤਰਾਰ ਹੋ ਮੈਂ ਤੇ ਕੈਨੇਡਾ ਆਇਆ ਕੰਮ ਬੜੀ ਮਿਹਨਤ ਕੀਤੀ ਹੈ ਬਹੁਤ ਕੁਝ ਕੀਤਾ ਮਹਾਰਾਜ ਦੀ ਕਿਰਪਾ ਨਾਲ ਅੱਜ ਤੱਕ ਤੰਦਰੁਸਤ ਬੈਠੇ ਹਾਂ ਉਹ ਵੀ ਕਾਫੀ ਕਾਫੀ ਲੰਬੀ ਉਮਰ ਹੋ ਕੇ ਗਈ ਸੀ ਚਲੋ ਮਿਹਰਬਾਨੀ ਜੀ ਬਹੁਤ ਬਾਕੀ ਫਿਰ ਕੱਲ੍ਹ ਗੱਲ ਕਰਦੇ ਤੁਹਾਡਾ ਬਹੁਤ ਧੰਨਵਾਦ ਨਾਲ ਦੀ ਨਾਲ ਇੱਕ ਬ੍ਰੇਕ ਜਿਹੜੀ ਹੋਰ ਲੈਣੀ ਪੈ ਗਈ ਜੀ ਬ੍ਰੇਕ ਤੋਂ ਬਾਅਦ ਕੋਸ਼ਿਸ਼ ਕਰਾਂਗੇ ਸਮਾਂ ਬਚਤ ਕਰਨਾ ਜ਼ਰੂਰ ਲਵਾਂਗੇ ਅਦਰਵਾਈਜ਼ ਫਿਰ ਬਾਏ ਬਾਏ ਤਾਂ ਹੋਏਗੀ ਦੇਖਦੇ ਰਹੋ ਜਸਟ ਮਿੰਟ ਜੀ ਪ੍ਰੋਗਰਾਮ ਦਾ ਸਮਾਂ ਖਤਮ ਹੈ ਕਾਲਾਂ ਦਾ ਸਿਲਸਿਲਾ ਅੱਗੇ ਨਹੀਂ ਚੱਲਾ ਹੋਣਾ ਕੱਲ੍ਹ ਨੂੰ ਆ ਕੇ ਨਵੇਂ ਪ੍ਰੋਗਰਾਮ ਦੇ ਵਿੱਚ ਤੁਹਾਡੀਆਂ ਕਾਲਾਂ ਫਿਰ ਲਵਾਂਗੇ ਅੱਜ ਦੀ ਗੱਲ ਜਿਹੜੀ ਮੈਂ ਵਾਇੰਡ ਅਪ ਇਹੀ ਕਰਾਂ ਕਿ ਗੁੜਤੀ ਜੋ ਵੀ ਸਾਡੇ ਪੁਰਾਣੇ ਰੀਤੀ ਰਿਵਾਜ਼ ਸੀ ਚਾਹੇ ਉਹ ਕਿਸੇ ਵੀ ਕਾਰਨ ਸੀ ਚਾਹੇ ਉਹ ਕਿਸੇ ਲੋਕ ਵਿਸ਼ਵਾਸ ਕਰਕੇ ਸੀ ਚਾਹੇ ਬੇਸ਼ੱਕ ਕੋਈ ਅੰਧ ਵਿਸ਼ਵਾਸ ਕਰਕੇ ਵੀ ਹੋ ਸਕਦੇ ਨੇ ਪਰ ਜੋ ਵੀ ਸੀ ਇੱਕ ਵੱਖਰਾ ਨਜ਼ਾਰਾ ਹੁੰਦਾ ਸੀ ਉਦੋਂ ਵੱਖਰੀ ਤਰ੍ਹਾਂ ਦਾ ਮਾਹੌਲ ਹੁੰਦਾ ਸੀਗਾ ਜਿਹੜਾ ਅੱਜ ਕੱਲ੍ਹ ਸ਼ਾਇਦ ਦੇਖਣ ਨੂੰ ਨਹੀਂ ਮਿਲਦਾ ਸੋ ਉਮੀਦ ਕਰਦਾ ਅੱਜ ਦਾ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਹੋਵੇਗਾ ਈਮੇਲ ਕਰ ਸਕਦੇ ਹੋ ਕਿਸੇ ਵੀ ਗੱਲਬਾਤ ਲਈ jaggi@justbroadcasting.com ਇਸ ਤੋਂ ਇਲਾਵਾ ਫੇਸਬੁੱਕ ਟਵਿੱਟਰ ਹੈ ਨਾਲ ਦੀ ਨਾਲ ਵਟਸਐਪ ਨੰਬਰ ਹੈ ਅਤੇ ਕਿਤੇ ਵੀ ਸੰਪਰਕ ਕਰ ਸਕਦੇ ਹੋ ਮੇਰਾ ਸੈੱਲ ਨੰਬਰ ਵੀ ਸਭ ਕੋਲ ਹੈਗਾ 209-450-3362 ਕਿਤੇ ਵੀ ਸੰਪਰਕ ਕਰ ਸਕਦੇ ਹੋ ਈਵੈਂਟਸ ਵਗੈਰਾ ਕਾਫੀ ਸ਼ੁਰੂ ਹੋ ਗਈਆਂ ਨੇ ਕੋਈ ਈਵੈਂਟ ਲਾਈਵ ਕਰਾਉਣੀ ਚਾਹੁੰਦੇ ਹੋ ਜਾਂ ਕੋਈ ਖਬਰ ਸਾਥ ਦੇਣੀ ਚਾਹੁੰਦੇ ਹੋ ਤਾਂ ਜ਼ਰੂਰ ਕਾਲ ਕਰ ਸਕਦੇ ਹੋ ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਖੁਸ਼ ਰਹੋ ਖੁਸ਼ ਰੱਖੋ ਰੱਬ ਰੱਖਾ ਜੀਵੇ ਪੰਜਾਬ ਜੀਵੇ ਪੰਜਾਬੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ